ਕਵਣ ਕਵਣ ਗੁਣ ਗਾਵਾਂਗੀ ਤੇਰੇ, ਕਵਣ ਕਵਣ ਗੁਣ ਗਾਵਾ, ਕਵਣ ਕਵਣ ਗੁਣ ਗਾਵਾਂਗੀ ਤੇਰੇ, ਕਵਣ ਕਵਣ ਗੁਣ ਗਾਵਾ, ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾ, ਕਵਣ ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਕਵਣ ਕਵਣ ਗੁਣ ਗਾਵਾ ਤੇਰੇ, ਕਵਣ ਕਵਣ ਗੁਣ ਗਾਵਾ, ਕਵਣ ਕਵਣ ਗੁਣ ਗਾਵਾ ਸਾਹਿਬ ਤੇਰੇ, ਕਵਣ ਕਵਣ ਗੁਣ ਗਾਵਾ, ਕਵਣ ਕਵਣ ਗੁਣ ਗਾਵਾ ਜੀ ਤੇਰੇ, ਕਵਣ ਕਵਣ ਗੁਣ ਗਾਵਾ, ਕਵਣ ਕਵਣ ਗੁਣ ਗਾਵਾ ਤੇਰੇ, ਕਵਣ ਕਵਣ ਗੁਣ, ਸਾਹਿਬ ਗੁਣੀ ਨਿਦਾਨਾ, ਸਾਹਿਬ ਗੁਣੀ ਨਿਦਾਨਾ, ਸਾਹਿਬ ਗੁਣੀ ਨਿਦਾਨਾ, ਕਵਣ ਕਵਣ ਗੁਣ ਗਾਵਾ ਆਪਣੇ ਸਾਹਿਬ ਦੇ, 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 ਕਵਣ ਕਵਣ ਗੁਣ ਕਹਿ ਕਹਿ ਗਾਵਾ ਤੂੰ ਸਾਹਿਬ ਗੁਣੀ ਨਿਦਾਨਾ, ਵਰਨ ਨ ਸਾਖੋ ਤੂੰ ਖਾਤਰ ਉਜ ਭਗਵਾਨ, ਤਿੰਨਾਂ ਲੋਕਾਂ ਦੇ ਮਾਲਕ ਸ਼ਬਦ ਅਵਤਾਰ, ਕਲਯੁਗ ਦੇ ਬੋਹਿਥ ਦਸੋਂ ਗੁਰੂ ਸਾਹਿਬਾਨ ਕੀ ਆਤਮਕ ਜੋਤ ਰੱਬੀ ਅਵਤਾਰ, ਗੁਰੂ ਕੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਮ ਪਵਿੱਤਰ ਨਿੱਘੀ ਮਿੱਠੀ ਸਦਾ ਸੁੱਖ ਦੇਣ ਵਾਲੀ ਗੋਦ ਦੇ ਵਿੱਚ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰਫਤਿਹ ਦੀ ਸਾਂਝ ਪਾਈਏ ਸਾਰੇ ਇੱਕ ਵਾਰੀ ਪਿਆਰ ਦੇ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਦੇ ਗੁਣ, ਸਤਿਗੁਰੂ ਮਹਾਰਾਜ ਜੀ ਦੇ ਕਿਤਨੇ ਕੁ ਗੁਣ ਗਾਉਣੇ ਕਰੀਏ, ਪਰ ਸਾਹਿਬ ਨੇ ਕਿਹਾ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਸਤਿਗੁਰ ਵੱਡਾ ਕਰ ਸਾ ਲਾਹੀ ਹੈ, ਜਿਸ ਵਿੱਚ ਵੱਡੀਆਂ ਵਡਿਆਈਆਂ ਉਹ ਹੈ ਹੀ ਵੱਡਾ ਸਾਰ ਸੰਗਤ। ਸਾਡੇ ਵੱਡਿਆਂ ਕਹਿਣ ਦੇ ਨਾਲ ਉਹਨੇ ਹੋਰ ਵੱਡਾ ਨਹੀਂ, ਕਿਉਂਕਿ ਉਹ ਤਾਂ ਵੱਡਾ ਹੀ ਆ, ਪਹਿਲਾਂ ਹੀ ਵੱਡਾ ਹੈ। ਹਾਂ ਇਹ ਹੈ ਵੀ ਉਹਨੂੰ ਵੱਡਿਆਂ ਵੱਡਿਆਂ ਕਹਿੰਦੇ ਕਹਿੰਦੇ ਆਪਾਂ ਵੱਡੇ ਹੋ ਜਾਵਾਂਗੇ। ਸਤਿਗੁਰ ਵੱਡਾ ਕਰ ਸਾ ਲਾਹੀ ਹੈ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਦਰੀ ਆਈਆਂ, ਜਾ ਤਿਸ ਭਾਣਾ ਤਾਂ ਮਨ ਵਸਾਈਆਂ, ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਵਰਿਆਈਆਂ, ਸਹਿ ਤੁੱਠ ਨੌ ਨਿਧ ਪਾਈਆਂ।
ਵੱਡੀਆਂ ਵਡਿਆਈਆਂ ਨੇ ਉਹਦੇ ਵਿੱਚ ਸਾਸਨ, ਜਿੰਨੀ ਉਹਦੀ ਵਡਿਆਈ ਕਰਦੇ ਜਾਵਾਂਗੇ, ਜਿਵੇਂ ਮੈਲੇ ਕੱਪੜੇ ਨੂੰ ਸਾਬਣ ਲਾ ਕਰਕੇ ਉਹਨੂੰ ਧੋਂਦੇ ਜਾਵਾਂਗੇ ਉਹਦੀ ਮੈਲ ਦੂਰ ਹੁੰਦੀ ਜਾਊ, ਐਵੇਂ ਜਿਵੇਂ ਮਨ ਦੀ ਮੈਲ ਦੂਰ ਹੁੰਦੀ ਜਾਣੀ ਹੈ। ਭਾਈ ਗੁਰਦਾਸ ਜੀ ਨੇ ਕਿਹਾ ਹੈ, ਜੈਸੇ ਜਲ ਧੋਏ ਬਿਨ ਸਾਬ ਬਾਸਨ ਮਲੀਨ ਹੋਤ, ਬਿਨਾਂ ਤੇਲ ਮੇਲੇ ਜੈਸੇ ਕੇਸ ਹੂੰ ਭਿਆਨ ਹੈ। ਸਾਬਣ ਲਾਏ ਤੋਂ ਬਗੈਰ, ਵਸਤਰ ਨੂੰ ਧੋਤੇ ਤੋਂ ਬਗੈਰ ਕੱਪੜਾ ਮੈਲ ਦੇ ਨਾਲ ਭਰ ਜਾਂਦਾ ਹੈ। ਔਰ ਤੇਲ ਨਾ ਲਾਈਏ ਦਾੜੇ ਨੂੰ ਜਾਂ ਕੇਸਾਂ ਨੂੰ ਤੇਲ ਨਾ ਲਾਈਏ ਨਾ, ਭਿਆਨਕ ਜਿਹਾ ਰੂਪ ਹੋ ਜਾਂਦਾ, ਉਲਝ ਜਾਂਦੇ ਨੇ। ਬਿਨਾਂ ਤੇਲ ਮੇਲੇ ਜੈਸੇ ਕੇਸ ਹੂੰ ਭਿਆਨ ਹੈ, ਜੈਸੇ ਬਿਨ ਦੀਪਕ ਭਵਨ ਅੰਧਕਾਰ ਹੋਤ, ਵਰਖਾ ਵੀ ਹੁਣ ਜੈਸੇ ਖੇਤ ਮੈਂ ਨਾ ਧਾਨ ਹੈ। ਰਾਤ ਅੰਧੇਰੀ ਹੋਵੇ ਲੈਟ ਹੋਵੇ ਨਾ ਦੀਵੇ ਤੋਂ ਬਗੈਰ ਘਰ ਅੰਧੇਰਾ ਬੇਕਾਰ, ਸੁੰਨਾ ਡਰਾਉਣਾ ਲੱਗਦਾ ਹੈ। ਜਿੰਨੀ ਮਰਜ਼ੀ ਚੌਲਾਂ ਨੂੰ ਜੀਰੀ ਦੀ ਫਸਲ ਨੂੰ ਪਾਣੀ ਦੇਈ ਜਾਈਏ, ਰੌਣੀ ਕਰੀ ਜਾਈਏ, ਪਰ ਬਾਰਿਸ਼ ਜਿੰਨੀ ਦੇਰ ਤੱਕ ਨਹੀਂ ਪੈਂਦੀ ਪੂਰਾ ਝਾੜ ਨਹੀਂ ਹੁੰਦਾ। ਵਰਖਾ ਵੀ ਹੁਣ ਜੈਸੇ ਖੇਤ ਮੈਂ ਨਾ ਧਾਨ ਹੈ, ਜੈਸੇ ਬਿਨ ਮਾਂਜੇ ਦਰਪਣ ਜੋਤ ਹੀਨ ਹੋਤ, ਲੂਣ ਕਿਰਤ ਬਿਨਾਂ ਜੈਸੇ ਭੋਜਨ ਮਸਾਨ ਹੈ। ਭਾਈ ਸਾਹਿਬ ਜੀ ਕਹਿੰਦੇ ਸ਼ੀਸ਼ਾ ਲੈ ਲਓ, ਪਰ ਜੇ ਉਹਦੇ ਉੱਪਰ ਗਰਦ ਲੱਗੀ ਹੋਈ ਹੈ, ਮਿੱਟੀ ਲੱਗੀ ਹੈ, ਕਾਲਸ ਲੱਗੀ ਹੋਈ ਹੈ, ਸਾਫ਼ ਨਹੀਂ ਹੈ ਸ਼ੀਸ਼ਾ, ਉਹਦੇ ਵਿੱਚ ਮੂੰਹ ਨਹੀਂ ਦਿਸਣਾ, ਜੇ ਦਿਸੂਗਾ ਤਾਂ ਭਿਆਨਕ ਜਿਹਾ ਡਰਾਉਣਾ ਜਿਹਾ ਮੂੰਹ ਦਿਸੇਗਾ। ਔਰ ਦਾਲ ਸਬਜ਼ੀ ਦੇ ਵਿੱਚ ਜਿੰਨਾ ਮਰਜ਼ੀ ਹੋਰ ਮਸਾਲੇ ਪਾਈ ਜਾਓ, ਵਧੀਆ ਤੋਂ ਵਧੀਆ ਲਿਆ ਕੇ ਚੀਜ਼ਾਂ ਪਾ ਦਿਓ, ਜਿੰਨੀ ਦੇਰ ਤੱਕ ਦੋ ਚੀਜ਼ਾਂ ਨਹੀਂ ਪੈਂਦੀਆਂ, ਇੱਕ ਘਿਓ ਇੱਕ ਲੂਣ, ਉਹ ਸਵਾਦ ਨਹੀਂ ਬਣੇਗਾ। ਇਹ ਆਮ ਕਹਾਵਤ ਹੁੰਦੀ ਸੀ ਪਿੰਡਾਂ ਦੇ ਵਿੱਚ, ਕਹਿੰਦੇ ਵੀ ਆਹ ਕਿੰਨੀ ਸੋਹਣੀ ਸਬਜ਼ੀ ਬਣਾਈ ਹੈ ਅਤੇ ਅੱਜ ਸੋਹਣੀ ਕਿਉਂ ਬਣੀ ਹੈ, ਕਹਿੰਦੇ ਅੱਜ ਵੱਡੀ ਬਹੂ ਨੇ ਬਣਾਈ ਹੈ। ਆਮ ਕਹਾਵਤ ਹੁੰਦੀ, ਕਹਿੰਦੇ ਅੱਜ ਵੱਡੀ ਬਹੂ ਨੇ ਬਣਾਈ ਹੈ, ਉਹਦੀ ਬਣਾਈ ਕਿਉਂ ਸੋਹਣੀ ਹੈ, ਕਿਉਂਕਿ ਜਿਹੜੀ ਨਵੀਂ ਆਈ ਹੈ ਉਹਦੇ ਕੋਲ ਹਲੇ ਕੁੰਜੀਆਂ ਨਹੀਂ ਹੈਗੀਆਂ, ਵੱਡੀ ਕੋਲ ਕੁੰਜੀਆਂ ਨੇ ਘਰ ਦੀਆਂ, ਉਹਨੇ ਘਿਓ ਚੰਗਾ ਖੁੱਲ੍ਹਾ ਗੱਫਾ ਪਾ ਤਾ, ਘਿਓ ਨੇ ਬਣਾਈਆਂ ਤੋਰੀਆਂ ਅਤੇ ਵੱਡੀ ਬਹੂ ਦਾ ਨੌਂ, ਇਹ ਆਮ ਹੀ ਗੱਲ ਹੁੰਦੀ ਹੈ। ਭਾਈ ਸਾਹਿਬ ਜੀ ਵੀ ਕਹਿੰਦੇ ਨੇ, ਉਹ ਕਹਿੰਦੇ ਲੂਣ ਕਿਰਤ ਬਿਨਾਂ ਜੈਸੇ ਭੋਜਨ ਮਸਾਨ ਹੈ, ਸਾਧ ਸੰਗ ਬਿਨਾਂ ਤੈਸੇ ਜਨਮ ਮਰਨ ਦੁੱਖ ਮਿਟਤ ਨਾ ਪੈ, ਪਰਮ ਬਿਨ ਗੁਰ ਗਿਆਨ ਹੈ। ਸੰਗਤ ਤੋਂ ਬਗੈਰ ਜਨਮ ਮਰਨ ਦਾ ਦੁੱਖ ਚੱਲਦਾ ਹੀ ਰਹਿੰਦਾ, ਚੱਲੀ ਜਾਂਦਾ ਹੈ, ਗੇੜ ਚੱਲੀ ਜਾਂਦਾ। ਔਰ ਸੰਗਤ ਵਿੱਚ ਆ ਕਰਕੇ ਗੁਰੂ ਦੇ ਨਾਲ ਮਿਲਾਪ, ਜਿੰਨੀ ਦੇਰ ਤੱਕ ਗੁਰੂ ਨੂੰ ਨਹੀਂ ਮਿਲਦੇ ਅਤੇ ਸਾਧ ਸੰਗਤ ਜਿਹੜਾ ਭੈ ਡਰ ਹੈ, ਜਮਾਂ ਦਾ ਡਰ ਇਤਿਹਾਸਕ ਜਿਹੜਾ ਮਨ ਦਾ ਭਰਮ ਹੈ ਸਾਧ ਸੰਗਤ, ਉਹ ਕਦੇ ਵੀ ਦੂਰ ਨਹੀਂ ਹੋਇਆ ਕਰਦਾ। ਇਸ ਕਰਕੇ ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਸਾਰੇ ਭੈ ਡਰ ਦੂਰ ਹੁੰਦੇ ਨੇ। ਨਿਰਭਉ ਜਪੈ ਸਗਲ ਭਉ ਮਿਟੈ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਅਸਥਾਨ 'ਤੇ, ਕਿਉਂਕਿ ਜਿਹਦੇ ਕੋਲ ਜਾਣਾ ਹੈ ਨਾ ਉਹਦੇ ਬਾਬਤ ਜਾਣ ਲੈਣਾ ਜ਼ਰੂਰੀ ਹੁੰਦਾ, ਵੀ ਫਲਾਣੇ ਬੰਦੇ ਕੋਲ ਚੱਲੇ ਹਾਂ ਜਾਵਾਂਗੇ, ਆਪਣਾ ਕੰਮ ਜੇ ਉਹ ਕਰੇਗਾ ਤਾਂ ਹੀ ਜਾਣ ਦਾ ਫਾਇਦਾ, ਜੇ ਅੱਗੇ ਉਹ ਕਹਿੰਦੇ ਪਿੰਡ ਵਾਲੇ ਨੇ ਕਿਹਾ ਬਾਬਾ ਜੀ ਤੁਹਾਡੀ ਰਾਜੇ ਦੇ ਨਾਲ ਚੰਗੀ ਗੱਲਬਾਤ ਹੈਗੀ ਹੈ, ਤੁਹਾਡੀ ਉਹ ਮੰਨਦਾ ਅਤੇ ਤੁਸੀਂ ਤਾਂ ਕੁਝ ਨਹੀਂ ਲੈਣਾ, ਤੁਸੀਂ ਤਾਂ ਰਾਜੇ ਕੋਲੋਂ ਕੁਝ ਨਹੀਂ ਲੈਣਾ, ਅਤੇ ਸਾਡੇ ਵਾਸਤੇ ਕੁਝ ਨਾ ਕੁਝ ਤੁਸੀਂ ਕੋਈ ਪਰਉਪਕਾਰ ਕਰਾ ਦਿਓ, ਰਾਜੇ ਤੋਂ ਮਾਇਆ ਵਗੈਰਾ ਲੈ ਦਿਓ, ਪਿੰਡ ਦੇ ਸੋਹਣੇ ਸੜਕਾਂ ਸੁੜਕਾਂ ਬਣ ਜਾਣਗੀਆਂ, ਹੋਸਪਿਟਲ ਬਣ ਜਾਊ, ਸਕੂਲ ਵਗੈਰਾ ਬਣ ਜਾਊ ਹੋਰ। ਕਹਿ ਮਹਾਂਪੁਰਖ ਕਹਿੰਦੇ ਚਲੋ ਠੀਕ ਹੈ ਭਾਈ, ਤੁਹਾਡੇ ਵਾਸਤੇ ਮੰਗ ਲੈਂਦੇ ਰਾਜੇ ਦੇ ਕੋਲੋਂ। ਗਏ ਜਦੋਂ ਰਾਜ ਮਹਿਲਾਂ ਵਿੱਚ ਗਏ, ਰਾਜਾ ਕਿੱਥੇ ਹੈ ਭਾਈ? ਕਹਿੰਦੇ ਜੀ ਰਾਜਾ ਤਾਂ ਗਿਆ ਹੋਇਆ, ਗੁਰੂ ਘਰ ਗਿਆ ਹੋਇਆ, ਕਹਿੰਦੇ ਉੱਥੇ ਹੀ ਮਿਲ ਲਾਂਗੇ। ਜਦੋਂ ਉੱਥੇ ਗਏ ਅਤੇ ਉੱਥੇ ਜਾ ਕਰਕੇ ਕਿਹਾ, ਦੇਖਿਆ ਰਾਜਾ ਬਾਬਾ ਜੀ ਨੂੰ ਬੇਨਤੀ ਕਰ ਰਿਹਾ ਹੈ, ਬਾਬਾ ਜਸਵਿੰਦਰ ਸਿੰਘ ਜੀ ਨੂੰ, ਕਹਿੰਦੇ ਬਾਬਾ ਜੀ ਸਾਡੇ ਵਾਸਤੇ ਬੇਨਤੀ ਕਰਿਓ। ਕਹਿੰਦੇ ਜੀ ਕੀ ਬੇਨਤੀ ਕਰਨੀ ਹੈ? ਕਹਿੰਦੇ ਯਾਦ ਨਹੀਂ ਰਹਿਣੀ, ਲਿਖ ਲਓ ਤੁਸੀਂ।
ਚੱਕੀ ਕਾਗਜ਼ ਚੱਕਿਆ, ਕਲਮ ਚੱਕੀ, ਸਾਧ ਸੰਗਤ ਲਿਖਣ ਲੱਗਿਆ। ਰਾਜਾ ਕਹਿੰਦਾ ਮਹਾਰਾਜ ਲਿਖੋ, ਮੇਰੇ ਘਰ ਵਿੱਚ ਪੁੱਤ ਨਹੀਂ ਹੈਗਾ ਗੁਰੂ ਮਹਾਰਾਜ ਜੀ, ਗੁਰੂ ਨਾਨਕ ਦੇਵ ਜੀ ਮੈਨੂੰ ਪੁੱਤਰ ਦੇ ਦਿਓ। ਉਹ ਵੀ ਲਿਖ ਲਿਆ, ਫਿਰ ਕਰਿਓ ਕਿਰਪਾ ਮਹਾਰਾਜ ਮੈਨੂੰ ਬਿਮਾਰੀ ਕੋਈ ਲੱਗੀ ਹੈ, ਰੋਗ ਲੱਗਿਆ, ਡਾਕਟਰਾਂ ਤੋਂ ਠੀਕ ਨਹੀਂ ਹੋ ਰਿਹਾ, ਉਹ ਵੀ ਲਿਖ ਲਿਆ। ਉਸ ਤੋਂ ਬਾਅਦ ਮਹਾਰਾਜ ਕਿਰਪਾ ਕਰੋ ਮੇਰਾ ਰਾਜ ਭਾਗ ਵੱਧ ਜਾਵੇ, ਉਹ ਵੀ ਲਿਖ ਲਿਆ। ਮੇਰੀਆਂ ਫੌਜਾਂ ਹੋਰ ਹੋ ਜਾਣ ਜਿਸ ਕਰਕੇ ਬਾਹਰਲਾ ਕੋਈ ਚੜ੍ਹਾਈ ਕਰਕੇ ਨਾ ਆਵੇ। ਇਤਿਹਾਸਕ ਲਿਖਦਾ ਗਿਆ ਜਦੋਂ ਐਂ ਪੂਰੀ ਲਿਸਟ ਭਰ ਗਈ, ਮਹਾਂਪੁਰਖ ਦਾ ਮੁੜ ਚੱਲੇ, ਅਰਦਾਸ ਬੇਨਤੀ ਹੋ ਗਈ। ਕਹਿੰਦੇ ਵੀ ਸੰਤ ਆਏ ਸੀ, ਮੁੜਕਾ ਤੋਂ ਗਏ, ਜਾਓ ਭੱਜ ਕੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਲਿਆਓ। ਮਹਾਂਪੁਰਖਾਂ ਨੂੰ ਜਾ ਕੇ ਬੇਨਤੀ ਕੀਤੀ, ਮਹਾਰਾਜ ਰਾਜਾ ਬੁਲਾ ਰਿਹਾ। ਕਹਿੰਦੇ ਮੈਂ ਨਹੀਂ ਜਾਣਾ ਮੰਗਤੇ ਦੇ ਕੋਲੇ, ਮੰਗਤੇ ਦੇ ਕੋਲੇ ਮੈਂ ਕਿਆ ਕਰਨ ਜਾਣਾ, ਵਾਰ ਵਾਰ ਬੇਨਤੀਆਂ ਕਰਕੇ ਚਲੋ। ਕਹਿੰਦੇ ਇੱਥੇ ਹੀ ਬੈਠੂ, ਰਹੀ ਲੈ ਆਓ। ਰਾਜੇ ਨੂੰ ਲੈ ਗਏ। ਰਾਜਾ ਕਹਿੰਦਾ ਮਹਾਰਾਜ ਬੜੀ ਕਿਰਪਾ ਕੀਤੀ, ਤੁਸੀਂ ਆਏ ਹੋ, ਦੱਸੋ ਕਿਆ ਕੰਮ ਹੈ। ਕਹਿੰਦੇ ਰਾਜ ਨੂੰ ਕੁਝ ਲੈਣ ਆਇਆ ਸੀ। ਕਹਿੰਦੇ ਮਹਾਰਾਜ ਮੰਗੋ, ਕਿਆ ਮੰਗਣਾ। ਉਹ ਕਹਿੰਦੇ ਮੈਨੂੰ ਭੁਲੇਖਾ ਪੈ ਗਿਆ ਵੀ ਤੂੰ ਰਾਜਾ। ਕਹਿੰਦਾ ਮਹਾਰਾਜ ਰਾਜਾ ਹੀ ਆ, ਮੈਂ ਹੋਰ ਕਿਹਾ। ਕਹਿੰਦੇ ਉਹ ਰਾਜਾ ਹੁੰਦਾ ਰੱਜਿਆ ਹੋਇਆ, ਰਾਜਾ ਤਾਂ ਰੱਜਿਆ ਹੋਇਆ ਹੁੰਦਾ, ਤੂੰ ਤਾਂ ਏਡਾ ਵੱਡਾ ਭਿਖਾਰੀ, ਤੇਰੀ ਤਾਂ ਲਿਸਟ ਹੀ ਬਹੁਤ ਵੱਡੀ ਆ, ਸਾਡੀ ਤਾਂ ਲਿਸਟ ਕਿਆ ਹੋਊ। ਇੱਕ ਦਿਨ ਦੀਆਂ ਰੋਟੀਆਂ ਆਟਾ ਮੰਗ ਲਵਾਂਗੇ, ਹੋਰ ਮਾੜਾ ਮੋਟਾ ਚਲੋ ਕੱਪੜਾ ਲੀੜਾ ਮੰਗ ਲਵਾਂਗੇ, ਆਹੀ ਕੁਝ, ਤੇਰੀ ਤਾਂ ਭਲਿਆ ਲਿਸਟ ਹੀ ਬਹੁਤ ਵੱਡੀ ਹੈ। ਕਹਿੰਦੇ ਨਹੀਂ ਓਏ ਜੀ, ਤੋ ਤੂੰ ਮੰਗ ਕੇ ਅੱਗੇ ਦੇ ਰਿਹਾ, ਉਹ ਤੋਂ ਸਿੱਧਾ ਨਹੀਂ ਮੰਗ ਲਵਾਂਗੇ, ਉਹਦੇ ਨਾਲ ਰਿਸ਼ਤਾ ਨਹੀਂ ਗੰਢਾਂਗੇ ਅਸੀਂ। ਮੰਗੋ ਰਾਮ ਤੇ ਸਭ ਥੋਕ, ਮਾਨਖ ਕੋ ਜਾਤ ਸ਼ਰਮ ਪਾਈ ਹੈ। ਕਹਿੰਦੇ ਮੈਨੂੰ ਤਾਂ ਸ਼ਰਮ ਆਉਂਦੀ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਾਂ ਨੂੰ ਸਿਖਾਇਆ। ਮਾਨਖ ਕੋ ਜਾਤ ਸ਼ਰਮ ਪਾਈ ਆ, ਤੇਰੇ ਵਰਗੇ ਰਾਜਿਆਂ ਤੋਂ ਮੰਗਦਿਆਂ ਸ਼ਰਮ ਲੱਗਦੀ ਹੈ। ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਮਸਤੋਣਾ ਸਾਹਿਬ ਵਾਲੇ, ਉਹ ਬੈਠਾ ਜਾਰਜ ਪੰਚਮ ਹਾਥੀ ਦੇ ਉੱਪਰ ਬੈਠਾ ਹੋਇਆ, ਮਹਾਂਪੁਰਖ ਵੀ ਹਾਥੀ ਤੇ ਮਹਾਰਾਜ ਸਾਹਿਬ ਨੂੰ ਚੌਰ ਕਰ ਰਹੇ ਨੇ। ਉੱਚੀ ਆਵਾਜ਼ ਦੇ ਵਿੱਚ ਧਾਰਨਾ ਪੜੀ, ਕੋਈ ਹਰੀ ਦੇ ਐ ਉਂਗਲੀ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਵੱਲ ਕੀਤੀ, ਪਹਿਲਾਂ ਤਾਂ ਇੱਧਰ ਉਂਗਲੀ ਕੀਤੀ, ਕੋਈ ਹਰੀ ਦੇ ਸਮਾਨ ਨਹੀਂ ਰਾਜਾ, ਇੱਧਰਲੇ ਪਾਸੇ ਰਾਜਾ ਹਾਥੀ ਤੇ ਬੈਠਾ ਸੀ, ਦੂਜੀ ਉਂਗਲੀ ਇੱਧਰ ਨੂੰ ਕਰਤੀ। ਕਹਿੰਦੇ ਝੂਠੇ ਰਾਜੇ ਦੁਨੀਆਂ ਦੇ, ਉਹ ਰਾਜਾ ਕਹਿੰਦਾ, ਕਿਉਂਕਿ ਅੰਗਰੇਜ਼ ਸੀ ਉਹ ਕਹਿੰਦਾ ਸੰਤ ਕੀ ਕਹਿੰਦੇ ਨੇ। ਉਹ ਕਹਿੰਦੇ ਮਹਾਰਾਜ ਚੱਲ ਤੁਸੀਂ ਕਾਹਨੂੰ ਪੁੱਛਣਾ, ਰਹਿ ਨੂੰ ਝਗੜਾ ਹੋ ਜੂ, ਐਵੇਂ ਕਿਆ ਪਤਾ ਕੀ ਸਜ਼ਾ ਦੇ ਦੇਵੋ। ਕਹਿੰਦੇ ਨਹੀਂ ਦੱਸੋ ਕਿਆ ਕਹਿੰਦੇ। ਕਹਿੰਦੇ ਮਹਾਂਪੁਰਖ ਕਹਿੰਦੇ ਨੇ ਵੀ ਆਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਅਸਲ ਸੱਚਾ ਰਾਜਾ, ਆ ਤੁਹਾਡੇ ਵਰਗੇ ਇੱਧਰ ਉਂਗਲੀ ਕਹਿੰਦੇ ਕਿਉਂ ਕਰੀ ਹੈ। ਕਹਿੰਦੇ ਕਿਹਾ ਵੀ ਇਹ ਝੂਠੇ ਰਾਜੇ ਨੇ। ਉਹ ਕਹਿੰਦਾ ਉਹ ਸੱਚ ਹੀ ਕਹਿ ਰਹੇ ਨੇ। ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਡਾਕਟਰ ਪ੍ਰੀਤਮ ਸਿੰਘ ਦੀ ਕੋਠੀ ਇੱਥੇ ਚੰਡੀਗੜ੍ਹ ਦੀਵਾਨ ਲੱਗ ਰਹੇ ਸੀ, ਪ੍ਰਤਾਪ ਸਿੰਘ ਕੈਰੋਂ ਮਿਨਿਸਟਰ ਸੀ, ਉਹ ਕਹਿੰਦਾ ਮੈਨੂੰ ਵੀ ਸੰਤਾਂ ਦਾ ਮਿਲਾਪ ਕਰਾ ਦਿਓ। ਵੈਸੇ ਸਾਧ ਸੰਗਤ ਇਹ ਵਡਿਆਈ ਹੈ, ਇਹ ਵੱਡੇ ਲੋਕਾਂ ਨੂੰ ਜਿਹੜੇ ਦੁਨਿਆਵੀ ਪੱਖੋਂ ਵੱਡੇ ਨੇ, ਵੱਡੇ ਤਾਂ ਹੁਣ ਸੰਤ ਹੀ ਨੇ, ਸਾਧ ਸੰਗਤ ਨਾਮ ਜਪਣ ਵਾਲੇ ਵੱਡੇ ਨੇ, ਪਰ ਦੁਨਿਆਵੀ ਪੱਖੋਂ ਜਿਹੜੇ ਲੋਕ ਕਹਿੰਦੇ ਇਹਨਾਂ ਨੂੰ ਮਿਲ ਕੇ ਘੱਟ ਹੈ, ਮਿਲਦੇ ਨਹੀਂ ਸੀ ਹੁੰਦੇ ਮਹਾਂਪੁਰਖ ਛੇਤੀ ਛੇਤੀ। ਚਲੋ ਇਹਨੇ ਬੇਨਤੀਆਂ ਕੀਤੀਆਂ, ਮਿਲਣ ਦਾ ਸਮਾਂ ਦੇ ਦਿੱਤਾ ਡਾਕਟਰ ਪ੍ਰੀਤਮ ਸਿੰਘ ਦੀ ਕੋਠੀ ਦੇ ਵਿੱਚ। ਜਦੋਂ ਮਿਲਣ ਦੇ ਵਾਸਤੇ ਗਿਆ ਤੇ ਅੱਗੋਂ ਲੈਣ ਦੇ ਵਾਸਤੇ ਕੋਈ ਵੀ ਨਾ ਗਿਆ, ਰਾਜੇ ਨੂੰ ਲੈਣ ਵਾਸਤੇ ਕੋਈ ਵੀ ਨਾ ਗਿਆ ਮਿਨਿਸਟਰ ਨੂੰ, ਉਹ ਹੈਰਾਨ ਹੋ ਗਏ। ਨਾਲ ਦੇ ਨੌਕਰ ਚਾਕਰ ਕਹਿੰਦੇ ਸਰਦਾਰ ਜੀ ਮਿਲਣ ਵਾਸਤੇ ਆਏ ਹੋ ਤੇ ਸੰਤ ਨੇ ਤਾਂ ਕੀ ਲੈਣ, ਉਹਨਾਂ ਦਾ ਕੋਈ ਸੇਵਕ ਵੀ ਨਹੀਂ ਲੈਣ ਆਇਆ, ਅੱਗੇ ਵੀ ਤਾਂ ਸੰਤਾਂ ਨੂੰ ਮਿਲਦੇ ਹੀ ਆ, ਨਿੰਦਿਆ ਵੀ ਨਹੀਂ ਮੈਂ ਜਾਣਾ, ਬੇਨਤੀ ਕਰਾਂ। ਵੱਡੇ ਦੀ ਵਡਿਆਈ ਤਾਂ ਕਰ ਹੀ ਸਕਦੇ ਹਾਂ, ਸਾਧ ਸੰਗਤ ਐਂ ਸੀਸ ਝੁੱਕ ਜਾਂਦਾ ਜਦੋਂ ਰਾੜਾ ਸਾਹਿਬ ਦੇ ਕੋਲੋਂ ਦੀ ਉਹ ਪਰਿਓ ਮੈਂ ਜਗੇੜੇ ਦੇ ਪੁਲ ਤੋਂ ਵੀ ਲੰਘਦਾ ਨਾ, ਆਪਣੇ ਆਪ ਆਟੋਮੈਟਿਕਲੀ ਐਂ ਹੱਥ ਹੋ ਕੇ ਸਿਰ ਝੁੱਕ ਜਾਂਦਾ। ਕਮਾਈ ਮਹਾਂਪੁਰਖਾਂ ਦੀ। ਤੋ ਲਓ ਜੀ,
ਉਹ ਕਹਿ ਰਹੇ ਨੇ ਕਹਿੰਦੇ ਅੱਗੇ ਵੀ ਤਾਂ ਜਾਂਦੇ ਸੀ ਅੱਗੋਂ ਸੰਤ ਲੈਣ ਵਾਸਤੇ ਆਉਂਦੇ ਸੀ ਤੇ ਇਹ ਤਾਂ ਕੋਈ ਲੈਣ ਹੀ ਨਹੀਂ ਆਇਆ। ਉਹ ਕਹਿੰਦੇ ਉਹ ਮੈਂ ਇਹੀ ਪਰਖਣ ਵਾਸਤੇ ਆਇਆ। ਚਲੇ ਗਏ ਅੱਗੋਂ ਕੋਠੀ ਦੇ ਵਿੱਚੋਂ ਮਹਾਂਪੁਰਖਾਂ ਨੇ ਸੋਫੇ ਵਗੈਰਾ ਸਾਰੀ ਚੁਕਾ ਤੇ। ਜਦੋਂ ਸੋਫੇ ਚੁਕਾ ਦਿੱਤੇ ਆਪ ਮਹਾਂਪੁਰਖ ਪਲੰਘ ਜਿਹੜਾ ਸੀ ਉਹਤੇ ਬੈਠੇ ਹੋਏ ਨੇ। ਪ੍ਰਤਾਪ ਸਿੰਘ ਕਹਿਰੋਂ ਆ ਗਿਆ, ਆ ਕੇ ਨਮਸਕਾਰ ਕੀਤੀ, ਖੜਾ ਹੋ ਗਿਆ ਤੇ ਸੇਵਾਦਾਰ ਉਹਦੇ ਨੌਕਰ ਭੱਜੇ ਫਿਰਦੇ ਨੇ ਵੀ ਕੁਰਸੀ ਲਿਆਓ, ਫਲਾਣਾ ਕੁਛ ਲਿਆਓ। ਮਹਾਂਪੁਰਖਾਂ ਨੇ ਇਸ਼ਾਰਾ ਕਰਤਾ ਸੇਵਾਦਾਰਾਂ ਨੂੰ ਵੀ ਕੋਈ ਕੁਰਸੀ ਨਹੀਂ ਲੈ ਕੇ ਆਉਣੀ, ਖਬਰਦਾਰ ਕੋਈ ਕੁਰਸੀ ਨਾ ਲੈ ਕੇ ਆ। ਅਖੀਰ ਬੈਠ ਗਿਆ ਥੱਲੇ। ਲਓ ਜੀ ਬਚਨ ਬਲਾਸ ਫਿਰ ਹੋਏ ਮਹਾਂਪੁਰਖਾਂ ਦੇ ਨਾਲ ਤੇ ਉਹ ਨਾਲ ਦੇ ਮਗਰੋਂ ਕਹਿ ਰਹੇ ਨੇ ਕਹਿੰਦੇ ਸਰਦਾਰ ਜੀ ਚੰਗੇ ਸੰਤ ਕੋਲੇ ਆ, ਜਿਹਨੇ ਬੈਠਣ ਨੂੰ ਵੀ ਕੁਰਸੀ ਨਹੀਂ ਦੇਣੀ ਕੀਤੀ। ਉਹ ਕਹਿੰਦਾ ਆਹੀ ਕੁਝ ਲੱਭਦਾ ਫਿਰਦਾ। ਉਦੋਂ ਬਾਅਦ ਫਿਰ ਰਾੜਾ ਸਾਹਿਬ ਆਇਆ ਸੀ। ਉਹ ਜਦੋਂ ਰਾੜਾ ਸਾਹਿਬ ਆਇਆ ਨਾ ਇੱਥੇ ਮਹਾਰਾਜ ਨੂੰ ਮਿਲਿਆ, ਮਹਾਰਾਜ ਜੀ ਬੈਠੇ ਸਿੰਘਾਸਨ ਤੇ, ਕੁਰਸੀ ਮੰਗਾ ਲਈ ਮਹਾਰਾਜ ਜੀ ਨੇ। ਕਹਿੰਦੇ ਲੈ ਸਰਦਾਰਾ ਕੁਰਸੀ ਤੇ ਬੈਠਦਾ। ਕਹਿੰਦਾ ਮਹਾਰਾਜ ਹੁਣ ਇਹ ਸੜੀ ਕੁਰਸੀ ਦੀ ਮੈਨੂੰ ਲੋੜ ਨਹੀਂ, ਜਿਹੜਾ ਤੁਹਾਡੇ ਚਰਨਾਂ 'ਚ ਆਨੰਦ ਹੈ ਨਾ ਉਹ ਆਨੰਦ ਇਹ ਕੁਰਸੀਆਂ ਦੇ ਉੱਪਰ ਨਹੀਂ। ਇਹ ਕੁਰਸੀਆਂ ਤਾਂ ਇੱਥੇ ਤਾਂ ਮੌਤ ਦਾ ਡਰ ਹਮੇਸ਼ਾ ਹੀ ਬਣਿਆ ਰਹਿੰਦਾ, ਜਿਹੜਾ ਆਹ ਤੁਹਾਡੇ ਚਰਨਾਂ ਦੇ ਵਿੱਚ ਮੌਜ ਹੈ ਨਾ ਤੇ ਇਹ ਮੌਜ ਨਹੀਂ ਹੈ। ਉਦੋਂ ਫਿਰ ਉਹਨੇ ਬੇਨਤੀ ਕੀਤੀ ਸੀ ਵੀ ਮੇਰਾ ਭੱਲਾ ਕਿਰਪਾ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ। ਕਹਿੰਦੇ ਉਹ ਸਰਦਾਰਾ ਭਲਾ ਤਾਂ ਤੇਰਾ ਆਪਣੇ ਆਪ ਹੋਇਆ ਪਿਆ, ਥੋੜ੍ਹਾ ਜਿਹਾ ਉਦਮ ਕਰ, ਕਿਰਪਾ ਤੇਰੇ 'ਤੇ ਹੋਈ। ਮਹਾਰਾਜ ਨੇ ਕਿਰਪਾ ਕੀਤੀ, ਮਨੁੱਖਾ ਜਨਮ ਮਿਲਿਆ। ਦੂਜੀ ਕਿਰਪਾ ਹੋਈ, ਸਿੱਖਾਂ ਦੇ ਘਰੇ ਜਨਮ ਮਿਲਿਆ। ਮੈਂ ਬੇਨਤੀ ਇਹ ਕਰਦਾ ਉਹਨਾਂ ਕਈ ਵਾਰੀ, ਕਿਉਂਕਿ ਸੰਗਤ ਵਿੱਚ ਇੱਥੇ ਹਰ ਕੋਈ ਆ ਸਕਦਾ, ਇੱਥੇ ਇਹ ਥੋੜ੍ਹਾ ਧੱਕੇ ਪੈਣਗੇ ਬਈ ਉਹ ਨਾਮੇ ਆਹ ਫੁੱਲ ਚੱਕ ਦਿਓ ਭਾਈ, ਇੱਥੋਂ ਗੁਲਦਸਤਾ ਚੱਕ ਦਿਓ। ਸੇਵਾਦਾਰ ਨੂੰ ਬੇਨਤੀ ਵੀ ਆ ਗੁਲਦਸਤਾ ਜਿਹਾ ਚੱਕ ਦਿਓ, ਸਾਰੀਆਂ ਸੰਗਤਾਂ ਦੇ ਦਰਸ਼ਨ ਹੋਣ। ਉਹ ਧਿਆਨ ਜੋੜੇ ਸਾਧ ਸੰਗਤ, ਮੈਂ ਬੇਨਤੀ ਤਾਂ ਕਰਨ ਲੱਗਿਆ ਵੀ ਕਈ ਵਾਰੀ ਆਹ ਬਾਬਾ ਜੀ ਨੇ ਆਹ ਕੀ ਵਚਨ ਕਰ ਦਿੱਤਾ ਜੀ, ਸਿੱਖਾਂ ਨੂੰ ਵਡਿਆਈ ਜਾਂਦੇ ਨੇ ਤੇ। ਧਿਆਨ ਜੋੜ ਕੇ ਰੱਖੋ ਸਾਧ ਸੰਗਤ ਜੀ, ਇਹ ਉਹ ਦਰਬਾਰ ਨੇ ਵੀ ਨਾਮਿਆ ਸੂਦਰਾ ਤੂੰ ਕਿਉਂ ਆ ਗਿਆ, ਧੱਕੇ ਮਾਰੇ ਸਾਧ ਸੰਗਤ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਧੱਕੇ ਮਾਰੇ ਸੀ ਵੀ ਤੂੰ ਕਾਬਲ ਵਿੱਚ ਕਿਉਂ ਆ ਗਿਆ। ਉਹ ਗਏ ਸੀ ਮੱਕੇ ਵਿੱਚ, ਟੰਗੋਂ ਪਕੜ ਘਸੀਟਿਆ ਫਿਰਿਆ, ਮੱਕਾ ਕਲਾ ਦਿਖਾਰੀ। ਇੱਥੇ ਸਾਂਝੇ ਦਰਬਾਰ 'ਚ ਹਰ ਕੋਈ ਆ ਸਕਦਾ। ਕਈ ਵਾਰੀ ਹੋ ਜਾਂਦਾ ਵੀ ਬਾਬਾ ਜੀ ਤੁਸੀਂ ਸਿੱਖਾਂ ਨੂੰ ਕਿਉਂ ਕਹਿਤਾ ਵੀ ਸਿੱਖਾਂ ਦੇ ਘਰ 'ਚ ਜਨਮ, ਵੱਡੇ ਭਾਗ ਵੱਡੇ ਭਾਗ ਨੇ ਸਾਧ ਸੰਗਤ ਜਿੱਥੇ ਐਨ ਨਰੋਲ ਮਹਾਰਾਜ ਜੀ ਨੇ ਸੱਚ ਨੂੰ ਪਛਾਣ ਕਰਕੇ ਜੋ ਸਿੱਖੀ ਹੈ ਸਾਧ ਸੰਗਤ ਐਂ ਖਾਲਸ ਕਹੋ ਕਬੀਰ ਜਨ ਭਏ ਖਾਲਸੇ, ਫਿਰ ਸਿੱਖਾਂ ਦਾ ਗੁਰੂ ਐਸਾ ਸਾਧ ਸੰਗਤ ਸਾਂਝਾ ਉਪਦੇਸ਼ ਸਾਰਿਆਂ ਨੂੰ ਦੇਣਾ ਕੀਤਾ। ਮਹਾਰਾਜ ਜੀ ਕਹਿੰਦੇ ਨੇ ਕਹਿੰਦੇ ਪਹਿਲਾ ਜਨਮ ਪਹਿਲੀ ਕਿਰਪਾ ਮਨੁੱਖਾ ਜਨਮ, ਦੂਜੀ ਕਿਰਪਾ ਸਿੱਖਾਂ ਦੇ ਘਰ ਦੇ ਵਿੱਚ ਜਨਮ, ਤੀਜੀ ਕਿਰਪਾ ਪੰਜਾਬ ਦੀ ਧਰਤੀ, ਰਿਸ਼ੀਆਂ ਮੁਨੀਆਂ ਪੀਰਾਂ ਪੈਗੰਬਰਾਂ ਗੁਰੂਆਂ ਦੀ ਇਹ ਧਰਤੀ ਆ, ਇਹ ਧਰਤੀ ਦੇ ਉੱਪਰ ਜਨਮ ਹੋ ਗਿਆ। ਚੌਥੀ ਕਿਰਪਾ ਹੋ ਗਈ, ਉਹ ਤੈਨੂੰ ਮਨਿਸਟਰੀ ਮਿਲ ਗਈ ਹੈ, ਲੈ ਆਹ ਚਾਰ ਪੰਜ ਕਿਰਪਾ ਮਹਾਰਾਜ ਦੀਆਂ, ਅੱਗੇ ਹੁਣ ਤੂੰ ਕਿਰਪਾ ਕਰਾਉਣੀ ਆ, ਪਰਉਪਕਾਰ ਦੇ ਕੰਮ ਕਰ ਲੈ, ਤੇਰਾ ਤਾਂ ਭਲਾ ਆਪਣੇ ਆਪ ਹੀ ਆ, ਇੱਧਰੋਂ ਲੈ ਕੇ ਤਾਂ ਇੱਧਰ ਹੀ ਲਾ ਦੇਣੇ ਨੇ, ਗੁਰੂ ਤੈਨੂੰ ਦੇਈ ਜਾ ਰਿਹਾ, ਤੂੰ ਸੰਗਤਾਂ ਦੇ ਭਲੇ ਦੇ ਵਾਸਤੇ ਲਾ ਦੇ। ਉਹ ਫਿਰ ਪ੍ਰਤਾਪ ਸਿੰਘ ਕਹਿਰੋਂ ਕਹਿ ਰਿਹਾ ਸੀ, ਕਹਿੰਦਾ ਸੰਤ ਤੇ ਬਹੁਤ ਦੇਖੇ ਨੇ ਪਰ ਐਸਾ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਵਰਗਾ ਦੁਨੀਆਂ ਦੇ ਉੱਪਰ ਨਹੀਂ ਕੋਈ ਦੇਖਿਆ। ਕਹਿਣਾ ਪਵੇਗਾ ਤੇਰੇ ਵਰਗਾ ਨੀ ਜਗਤ ਵਿੱਚ ਕੋਈ, ਤੇ ਧੰਨ ਬਾਬਾ ਰਾੜੇ ਵਾਲਿਆ ਤੇਰੇ ਵਰਗਾ ਨੀ ਜਗਤ ਵਿੱਚ ਕੋਈ, ਧੰਨ ਬਾਬਾ ਰਾੜੇ ਵਾਲਿਆ ਜਗਤ ਵਿੱਚ ਕੋਈ, ਧੰਨ ਬਾਬਾ ਰਾੜੇ ਵਾਲਿਆ।
ਪਾਪਾ ਦੀ ਜਾਣੇ ਵਾਲਿਆ ਤੁਹਾਨੂੰ ਬਾਬਾ ਦੀ ਜਾਣੇ ਵਾਲਿਆ ਤੁਹਾਨੂੰ ਬਾਬਾ ਜੀ ਜਾਣੇ ਵਾਲਿਆ ਤੇਰੇ ਵਰਗਾ ਨੀ ਜਗਤ ਵਿੱਚ ਕੋਈ ਜੀ ਧੰਨ ਬਾਬਾ ਰਾਣੇ ਵਾਲਿਆ ਤੇਰੇ ਵਰਗਾ ਨੀ ਜਗਤ ਵਿੱਚ ਕੋਈ ਧੰਨ ਬਾਬਾ ਰਾਣੇ ਵਾਲਿਆ ਵਰਗਾ ਜਗਤ ਵਿੱਚ ਕੋਈ ਧੰਨ ਬਾਬਾ ਰਾਣੇ ਵਾਲਿਆ ਤੇਰੇ ਵਰਗਾ ਨੀ ਜਗਤ ਵਿੱਚ ਕੋਈ ਧੰਨ ਬਾਬਾ ਰਾਣੇ ਵਾਲਿਆ ਆਓ ਉਹਨੇ ਗੱਲ ਕਹਿ ਦਿੱਤੀ ਸੀ ਇੱਥੇ ਮੈਂ ਬੇਨਤੀ ਕਰ ਜਾਵਾਂ ਸੰਤ ਸਾਧ ਸੰਗਤ ਮਹਾਂਪੁਰਖ ਦੁਨੀਆਂ ਤੇ ਸ਼ੁਰੂ ਤੋਂ ਆਉਂਦੇ ਨੇ ਹੁਣ ਵੀ ਹਨ ਆਉਣ ਵਾਲੇ ਸਮੇਂ ਵਿੱਚ ਹੀ ਆਉਂਦੇ ਰਹਿਣਗੇ ਮਹਾਰਾਜ ਜੀ ਨੇ ਕਹਿ ਦਿੱਤਾ ਉਹਨਾਂ ਮਹਾਂਪੁਰਖਾਂ ਦੇ ਆਉਣ ਕਰਕੇ ਵਾਹਿਗੁਰੂ ਪਰਮੇਸ਼ਰ ਸੌਂਤਰਾ ਹੋ ਗਿਆ ਉਹ ਸੌਂਤਰਾ ਹੈ ਜਿਵੇਂ ਪਿਓ ਦੇ ਪੁੱਤਰ ਦੋ ਹੁਣ ਪਿਓ ਦੇ ਪੁੱਤਰ ਚਾਰ ਪੰਜ ਜਿੰਨੇ ਮਰਜ਼ੀ ਹੋਣ ਜੇ ਨਾਲਾਇਕ ਹੋਣ ਨਾ ਕਹੇ ਅਨੁਸਾਰ ਚੱਲਣ ਗਲਤ ਕੰਮ ਕਰਨ ਦੁਨੀਆਂ ਦੇ ਲੋਕ ਆਮ ਕਹਿੰਦੇ ਨੇ ਉਹ ਫਲਾਣਾ ਤਾਂ ਜੱਗ ਤੋਂ ਅੰਤਰਾ 'ਚ ਲੈ ਗਿਆ ਜਿਹੋ ਜਿਹੇ ਹੋਏ ਜਿਹੋ ਜਿਹੇ ਨਾ ਹੋਏ ਜੇ ਮਹਾਂਪੁਰਖ ਸੰਤ ਨਾ ਦੁਨੀਆਂ 'ਤੇ ਆਉਂਦੇ ਨਾ ਆਉਣ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਕਹਿੰਦੇ ਨੇ ਕਹਿੰਦੇ ਵਾਹਿਗੁਰੂ ਪਰਮੇਸ਼ਰ ਦੁਨੀਆਂ ਤੋਂ ਅੰਤਰਾ 'ਚ ਲੈ ਜਾਂਦਾ ਸਫਲ ਜਨਮ ਹਰ ਜਨਕਾ ਉਪਜਿਆ ਜਿਨ ਕਿਨੋ ਸੌਤ ਵਧਾਤਾ ਇਸ ਕਰਕੇ ਮੈਂ ਬੇਨਤੀ ਕਰ ਰਿਹਾ ਸੰਤ ਜੀ ਮਹਾਰਾਜ ਸੰਤ ਬਾਈ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਐਸੀ ਗੱਲ ਨਹੀਂ ਸੰਤ ਬਹਾਦਰ ਸਿੰਘ ਮਹਾਰਾਜ ਜੀ ਮਸਤੂਆਣਾ ਸਾਹਿਬ ਰੇਰੂ ਸਾਹਿਬ ਘੁੰਸ ਵਾਲੇ ਅਤਲੇ ਵਾਲੇ ਚਾਰ ਸੰਤ ਮਹਾਂਪੁਰਖ ਇਹ ਅਤਰ ਸੰਤ ਬਹਾਦਰ ਸਿੰਘ ਜੀ ਇਕੱਠੇ ਹੋਏ ਸੰਤ ਬਾਬਾ ਆਨੰਦ ਸਿੰਘ ਜੀ ਕਲੇਰਾਂ ਵਾਲੇ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨਾਨਕਸਰ ਕਲੇਰਾਂ ਵਾਲੇ ਔਰ ਸੰਤ ਬਾਬਾ ਬਹੁਤ ਸਾਰੇ ਮਹਾਂਪੁਰਖ ਸਾਧ ਸੰਗ ਐਸੀ ਗੱਲ ਨਹੀਂ ਉਹ ਇੱਕੋ ਹੀ ਰੂਪ ਹੋਇਆ ਕਰਦਾ ਉਹ ਤਾਂ ਐਵੇਂ ਹੀ ਹੈ ਜਿਵੇਂ ਸਿੱਧਾ ਮਲਾ ਜਦੋਂ ਮਹਾਰਾਜ ਪੈਸੇ ਦੇਣ ਲੱਗੇ ਮੈਂ ਸੰਖੇ ਵਿੱਚ ਬੇਨਤੀ ਕਰਕੇ ਫਿਰ ਅੱਗੇ ਤੁਹਾਡੇ ਗੁਰੂ ਦੇ ਨਾਲ ਜੁੜੀ ਹੈ ਗੁਰੂ ਦੀ ਵਡਿਆਈ ਵਾਲੀ ਗੱਲ ਹੀ ਚੱਲ ਰਹੀ ਹੈ ਜਾਵਾਂਗੇ ਉਹਦੇ ਕੋਲ ਜਿਹੜਾ ਵੱਡਾ ਹੋਊਗਾ ਛੋਟੇ ਕੋਲ ਕਿਆ ਕਰਨ ਜਾਣਾ ਛੋਟੇ ਤੋਂ ਤਾਂ ਅਗਲਾ ਉਂਗੀ ਡਰਦਾ ਰਹਿੰਦਾ ਵੀ ਮੰਗੂ ਕਹੀ ਦੇਣਾ ਕਿਹਾ ਇਹਨੇ ਪਰ ਗੁਰੂ ਕੋਲ ਜਿਹਦੇ ਕੋਲ ਆਏ ਹਾਂ ਉਹਦੀ ਬਾਤ ਪਤਾ ਲੱਗਣਾ ਚਾਹੀਦਾ ਹੈ ਸਿੱਧੇ ਮਲਾਹ ਨੂੰ ਮਹਾਰਾਜ ਜੀ ਪੈਸੇ ਦੇਣ ਲੱਗੇ ਕਹਿੰਦਾ ਮਹਾਰਾਜ ਜੀ ਨਹੀਂ ਲੈਣੇ ਮਹਾਰਾਜ ਜੀ ਕਹਿੰਦੇ ਲੈ ਹੋਰ ਲੈ ਲੈ ਰੁਪਈਆ ਲੈ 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 ਠਿਆਨੀ ਦੇਣ ਲੱਗੇ ਨਹੀਂ ਮਹਾਰਾਜ ਜੀ ਦੋ ਲੈ ਲੈ ਚਾਰ ਲੈ ਲੈ ਪੰਜ ਲੈ ਲੈ ਕਹਿੰਦਾ ਮਹਾਰਾਜ ਜੀ ਇੱਕ ਵੀ ਨਹੀਂ ਲੈਣਾ ਪੈਸਾ ਵੀ ਨਹੀਂ ਲੈਣਾ ਮਹਾਰਾਜ ਜੀ ਕਹਿੰਦੇ ਕਿਉਂ ਕਹਿੰਦਾ ਮਹਾਰਾਜ ਕਦੇ ਮਲਾਹ ਦੇ ਕੋਲੋਂ ਮਲਾਹ ਵੀ ਪੈਸੇ ਲੈਂਦਾ ਦੇਖਿਆ ਮਹਾਰਾਜ ਜੀ ਕਹਿੰਦੇ ਮਲਾਹ ਭਲਿਆ ਮਲਾਹ ਤਾਂ ਤੂੰ ਹੈ ਤੂੰ ਕਿਸ਼ਤੀ ਤੇਰੇ ਕੋਲ ਆ ਪਾਰ ਕਰ ਰਿਹਾ ਕਹਿੰਦਾ ਮਹਾਰਾਜ ਮੈਂ ਵੀ ਮਲਾਹ ਤੇ ਤੁਸੀਂ ਵੀ ਮਲਾਹ ਹੋ ਉਹ ਨਾਲ ਦੇ ਸਿੱਖ ਜਿਹੜੇ ਸਾਧ ਸੰਗਤ ਲੱਗ ਗਏ ਬਾਹਾਂ ਚੜ੍ਹਾਉਣ ਕਹਿੰਦੇ ਮਹਾਰਾਜ ਇਹਨੇ ਤੁਹਾਨੂੰ ਮਲਾਹ ਬਣਾ ਦਿੱਤਾ ਅਤੇ ਇਹਨੂੰ ਚਾਟਾ ਸਿਖਾਈਏ ਪਹਿਲਾਂ ਤੁਹਾਨੂੰ ਵੀ ਮਲਾਹ ਹੀ ਆਪਣੇ ਬਰਾਬਰੀ ਬਣਾ ਰਿਹਾ ਮਹਾਰਾਜ ਜੀ ਕਹਿੰਦੇ ਪੁੱਛਦਾ ਲਓ ਵੀ ਮਲਾਹ ਕਿਉਂ ਕਹਿ ਰਿਹਾ ਉਦੋਂ ਫਿਰ ਉਹਨੇ ਕਹਿਣਾ ਕੀਤਾ ਸੀ ਸੱਚੇ ਪਾਤਸ਼ਾਹ ਮੈਂ ਵੀ ਮਲਾਹ ਆ ਸਮੁੰਦਰ ਤੋਂ ਪਾਰ ਲੰਘਾਉਣ ਦੇ ਵਾਸਤੇ ਪਰ ਤੁਸੀਂ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲੇ ਮਲਾਹ ਹੋ ਮਹਾਰਾਜ ਜੀ ਥਾਰੀ ਅਰ ਮਾਰੀ ਕੋਈ ਜਾਤ ਨਾ ਨਿਆਰੀ
ਧਾਰੀ ਯਾਰ ਮਾਰੀ ਕੋਈ ਜਾਤ ਨਾ ਨਿਹਾਰੀ, ਖੇਵਟੀ ਕੇ ਕਰਮ ਜੋਈ ਨਿੱਕੇ ਕਹਿ ਵਿਚਾਰੀਏ। ਖੇਵਟੀ ਕਹਿੰਦੇ ਨੇ ਮਲਾਹ, ਜਿਹੜੇ ਮਲਾਹ ਦੇ ਕਰਮ ਨੇ ਮਹਾਰਾਜ ਜੀ ਉਹ ਵਿਚਾਰਨੇ ਕਰੋ। ਧਾਰੀ ਯਾਰ ਮਾਰੀ ਕੋਈ ਜਾਤ ਨਾ ਨਿਹਾਰੀ, ਖੇਵਟੀ ਕੇ ਕਰਮ ਜੋਈ ਨਿੱਕੇ ਕਹਿ ਵਿਚਾਰੀਏ। ਮਾਰੇ ਘਾਟ ਆਇਆ ਤੋਹੇ ਪਾਰ ਚਾਹ ਉਚਾਇਆ, ਧਾਰੇ ਘਾਟ ਆਉ ਮੋਹੇ ਪਾਰ ਚਾਹ ਉਚਾਰੀਏ। ਕਹਿੰਦਾ ਮਹਾਰਾਜ ਮੇਰੇ ਘਾਟ ਤੇ ਆਏ ਹੋ, ਤੁਹਾਨੂੰ ਪਾਰ ਕਰ ਦਿੱਤਾ, ਜਿੱਦਣ ਮੇਰੇ ਮੈਂ ਤੁਹਾਡੇ ਘਾਟ ਤੇ ਵੀ ਇੱਕ ਦਿਨ ਆਊਂਗਾ, ਕਿਰਪਾ ਕਰ ਦਿਓ ਮੈਨੂੰ ਪਾਰ ਕਰ ਦਿਓ। ਆਖੋ ਸਤਨਾਮ। ਇਹ ਮੈਂ ਤਾਂ ਬੇਨਤੀ ਕੀਤੀ ਹੈ, ਸੰਤ ਸਮੂਹ ਅਨੇਕ ਮਤੀ ਕੇ ਅਨੇਕਾਂ ਮਤਾਂ ਦਿੰਦੇ ਨੇ, ਪਰ ਬਹੁਤ ਸਾਰੇ, ਪਰ ਆਪਣੇ ਵਾਸਤੇ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਰਾੜਾ ਸਾਹਿਬ ਵਾਲੇ ਉਹ ਰੱਬ ਦਾ ਰੂਪ ਸਨ, ਕਹਿੰਦੇ ਪ੍ਰਤਾਪ ਸਿੰਘ ਉਹ ਆਹ ਕਿਰਪਾ ਰੱਬ ਨੇ ਕਰ ਦਿੱਤੀ, ਵਾਹਿਗੁਰੂ ਨੇ ਗੁਰੂ ਨੇ ਕੀਤੀ, ਹੁਣ ਤੂੰ ਆਪ ਕਿਰਪਾ ਕਰਵਾਉਣੀ। ਚੱਲ ਉਹ ਮਹਾਂਪੁਰਖ ਮਗਰ ਮੁੜ ਚੱਲੇ ਰਾਜਾ, ਕਹਿੰਦਾ ਮਹਾਰਾਜ ਮੰਗੋ ਕਿਆ ਮੰਗਣਾ। ਉਦੋਂ ਉਹ ਕਹਿੰਦੇ ਰਾਜਾ ਤੇਰੇ ਮੰਗਤੇ ਦੇ ਕੋਲੋਂ ਕੀ ਮੰਗਾ ਮੈਂ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਫਿਰ ਰਾਜੇ ਨੂੰ ਨਾਲ ਲੈ ਕੇ ਪਹੁੰਚੇ, ਫਿਰ ਇੱਥੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਬਖਸ਼ਿਸ਼ ਕਰਿਓ, ਤੁਹਾਡੇ ਕੋਲ ਆਇਆ ਮੈਨੂੰ। ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ, ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ, ਮੈਨੂੰ ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ, ਮੈਨੂੰ ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ। ਤਾਈਓ ਚੱਲ ਕੇ ਤੇਰੇ ਦਰੇ ਆਇਆ, ਚੱਲ ਕੇ ਤੇਰੇ ਦਰੇ ਆਇਆ ਜੀ, ਮੈਨੂੰ ਦੁਨੀਆਂ ਤੋਂ ਮੰਗਦਿਆਂ, ਮੈਨੂੰ ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ। ਚੱਲ ਕੇ ਤੇਰੇ ਦਰੇ ਆਇਆ, ਮੰਗਦਿਆਂ ਸੰਗ ਲੱਗਦੀ, ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ। ਤਾਈਓ ਚੱਲ ਕੇ ਤੇਰੇ ਦਾਰੇ ਆਇਆ ਜੀ, ਮੈਨੂੰ ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ, ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ। ਚੱਲ ਕੇ ਤੇਰੇ ਦਾਰੇ ਆਇਆ, ਮੈਨੂੰ ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ, ਦੁਨੀਆਂ ਤੋਂ ਮੰਗਦਿਆਂ ਸੰਗ ਲੱਗਦੀ। ਮਹਾਰਾਜ ਆ ਦੁਨੀਆਂ ਤੋਂ, ਆ ਦੁਨੀਆਂ ਦੇ ਝੂਠੇ ਰਾਜਿਆਂ ਤੋਂ ਨਹੀਂ ਮੰਗਣਾ ਮਹਾਰਾਜ, ਇਹ ਤੇ ਆਪ ਮੇਰੇ ਨਾਲੋਂ ਵੀ ਬਹੁਤ ਵੱਡੇ ਮੰਗਤੇ ਹਨ, ਇਸ ਕਰਕੇ ਤੁਹਾਡੇ ਦਰ ਤੇ ਮੈਂ ਆਇਆ। ਆਓ, ਇਹ ਮੈਂ ਤਾਂ ਬੇਨਤੀ ਕੀਤੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚੇ ਹਾਂ, ਹੈ ਤਾਂ ਹਰ ਜਗ੍ਹਾ ਹੀ ਹਾਜ਼ਰ ਨਾਜ਼ਰ, ਪਰ ਮੇਰ ਜਿਹੀ ਹੋ ਜਾਂਦੀ ਹੈ ਵੀ ਹਾਂ ਇੱਥੇ ਮਹਾਰਾਜ ਨੇ ਚਰਨ ਪਾਏ ਨੇ, ਮਹਾਰਾਜ ਇੱਥੇ ਨੇ ਇਹ ਸ਼ਰਧਾ ਧਾਰਨ ਵਾਸਤੇ। ਉਹ ਕਿੱਡਾ ਕੁ ਗੁਰੂ ਹੈ, ਕਾਬਲ ਤੋਂ ਸੰਗਤ ਚੱਲ ਕਰਕੇ ਆਈ, ਇਹ ਸਾਖੀਆਂ ਵਿੱਚੋਂ ਸਿੱਖਿਆ ਲੈਣੀ ਹੈ ਆਪਾਂ ਨੇ। ਮੈਂ ਕਈ ਜਗ੍ਹਾ ਬੇਨਤੀ ਕਰਦਾ ਹੁੰਦਾ, ਸਾਧ ਸੰਗਤ ਸੂਰਜ ਪ੍ਰਕਾਸ਼, ਮਹਿਮਾ ਪ੍ਰਕਾਸ਼, ਪੰਥ ਪ੍ਰਕਾਸ਼, ਇਹਨਾਂ ਦੇ ਟੀਕੇ ਹੋ ਗਏ ਨੇ, ਟੀਕੇ ਦਾ ਭਾਵ ਅਰਥ ਕਰ ਦਿੱਤੇ ਨੇ, ਜਿੰਨੀਆਂ ਮਰਜ਼ੀ ਪੋਥੀਆਂ ਲੈ ਕੇ ਪੜ੍ਹ ਲਓ, ਕੈਸਟਾਂ ਆ ਗਈਆਂ ਨੇ ਸੁਣ ਲਓ, ਪਰ ਉਹਦੇ ਵਿੱਚੋਂ ਤੱਤ ਕੱਢਣਾ ਹੈ। ਉਹ ਜੋ ਸਤਿਗੁਰੂ ਮਹਾਰਾਜ ਜੀ ਨੇ ਸਾਧ ਸੰਗਤ ਜੋ ਕੌਤਕ ਕੀਤੇ ਨੇ, ਜੋ ਮਹਾਰਾਜ ਜੀ ਨੇ ਸਾਨੂੰ ਉਪਦੇਸ਼ ਦੇਣਾ ਕੀਤਾ, ਉਹ ਅਸੀਂ ਧਾਰਨ ਕਰਨਾ ਹੈ। ਕਾਬਲ ਤੋਂ ਸੰਗਤ ਚੱਲ ਕਰਕੇ ਆਈ, ਕੈਸਾ ਗੁਰੂ ਹੈ ਜਿਹਦੇ ਕੋਲ ਆਪਾਂ ਆਏ ਹਾਂ, ਪਿਆਰ ਪਵੇਗਾ ਤਾਂ ਹੀ ਫਿਰ ਗੁਰੂ ਕੋਲ ਆਵਾਂਗੇ, ਫਿਰ ਮਨ ਵਿੱਚ ਸ਼ਰਧਾ ਵੀ ਹਾਂ ਇੱਥੇ ਹੈਗਾ ਕਸੂ ਗੁਰੂ ਕੋਲੋਂ, ਜੀ ਤੋਂ ਹੋਊ ਉਹ ਤੋਂ ਹੀ ਮੰਗਾਂਗੇ, ਨਹੀਂ ਤਾਂ ਜਿਹਦੇ ਕੋਲ ਜਾਵਾਂਗੇ ਦੁਖੀ ਕੋਲ ਵੀ ਸਾਨੂੰ ਆਹ ਦੁੱਖ ਆ, ਉਹ ਕਹਿੰਦਾ ਭਲਿਆ ਆਹ ਤੇਰੇ ਵਾਲਾ ਤਾਂ ਦੁੱਖ ਕੁਛ ਨਹੀਂ, ਮੇਰੇ ਵਾਲਾ ਸੁਣ ਲੈ,
ਦੋਨਾਂ ਨੇ ਪੰਡਾਂ ਖੋਲ ਦਿੱਤੀਆਂ। ਉਹ ਕਹਿੰਦਾ ਰਹਿਣ ਦੇ, ਤੇਰੇ ਵਾਲੀ ਪੰਡ ਤਾਂ ਬਾਹਰੀ ਭਾਰੀ ਹੈ, ਮੇਰੇ ਵਾਲੀ ਤਾਂ ਛੋਟੀ ਹੋਈ ਹੈ, ਮੇਰੇ ਵਾਲੀ ਤਾਂ ਹਲੇ ਪੰਡ ਛੋਟੀ ਹੋਈ ਹੈ। ਉਹ ਕਹਿੰਦੇ ਰਿੜ ਜਾ ਰਿਹਾ ਸੀ ਸਾਰ ਸੰਗਤ ਮਸੀਤ ਨੂੰ, ਕੋਈ ਉਹ ਦੇਖਿਆ ਕਹਿੰਦਾ ਵੀ ਲੋਕ ਕੋਈ ਸਾਈਕਲ 'ਤੇ ਚੜਿਆ ਜਾਂਦਾ, ਕੋਈ ਮੋਟਰਸਾਈਕਲ 'ਤੇ ਜਾਂਦਾ, ਕੋਈ ਕਾਰ 'ਚ ਬੈਠ ਕੇ ਜਾਂਦਾ, ਵਧੀਆ ਵਧੀਆ ਕੱਪੜੇ ਪਾਏ ਹੋਏ ਨੇ, ਅਤੇ ਮੇਰੇ ਕੋਲ ਸਾਈਕਲ ਤਾਂ ਕੀ ਹੋਣਾ ਸੀ, ਗਰੀਬ ਕੋਲ ਜੁੱਤੀ ਵੀ ਨਹੀਂ। ਮੁਹੰਮਦ ਸਾਹਿਬ, ਮੈਂ ਤਾਂ ਹਰ ਰੋਜ਼ ਤੇਰੇ ਕੋਲ ਆਉਣਾ ਅਤੇ ਮੈਨੂੰ ਤੂੰ ਜੁੱਤੀ ਵੀ ਨਹੀਂ ਦੇਣੀ ਕੀਤੀ। ਇਹ ਅਲੰਭੇ ਜੇ ਦਿੰਦਾ ਜਾਂਦਾ ਜਾਂਦਾ, ਜਦੋਂ ਮਸਜਿਦ ਵਿੱਚ ਪਹੁੰਚਿਆ, ਉੱਚੀ ਜਗ੍ਹਾ ਸੀ, ਪੌੜੀਆਂ ਬਣੀਆਂ ਹੋਈਆਂ, ਪੌੜੀਆਂ 'ਤੇ ਜਾ ਪਹੁੰਚਿਆ ਨੇੜੇ, ਕਿਆ ਦੇਖਿਆ ਪੌੜੀਆਂ 'ਤੇ ਇੱਕ ਚੜ੍ਹ ਰਿਹਾ ਜਿਹਦੀਆਂ ਲੱਤਾਂ ਸਾਸੰਗ ਦੋਨੇ ਹੀ ਲੱਤਾਂ ਨਹੀਂ ਹੈਗੀਆਂ, ਹੱਥ ਵੀ ਦੋਨੇ ਹੀ ਟੁੰਡੇ ਨੇ, ਦੋਨੇ ਹੀ ਹੱਥ ਟੁੰਡੇ ਨੇ। ਦੇਖ ਕਰਕੇ ਉਦੋਂ ਫਿਰ ਹੱਥ ਜੁੜ ਗਏ, ਕਹਿੰਦਾ ਮੁਹੰਮਦ ਸਾਹਿਬ ਕਿਰਪਾ ਕਰੋ, ਮੈਨੂੰ ਨਹੀਂ ਸਾਈਕਲ ਦੀ ਲੋੜ, ਮੈਨੂੰ ਨਹੀਂ ਮੋਟਰਸਾਈਕਲ ਦੀ ਲੋੜ, ਮੈਨੂੰ ਨਹੀਂ ਕਾਰ ਦੀ ਲੋੜ, ਮੈਨੂੰ ਨਹੀਂ ਕੱਪੜਿਆਂ ਦੀ ਲੋੜ, ਕਿਰਪਾ ਕਰੋ ਮੇਰੀਆਂ ਲੱਤਾਂ ਸਾਫ਼ਤੀਆਂ ਰਹਿ ਜਾਣ, ਮੇਰੇ ਹੱਥ ਸਾਫ਼ ਤੇ ਰਹਿ ਜਾਣ। ਆਹ ਵੀ ਹੈਗੇ ਨੇ ਤੋ ਸਾਧ ਸੰਗਤ, ਇਸ ਕਰਕੇ ਆਹ ਜਿਹੜਾ ਦਾਤਾਂ ਦਾ ਦਾਤਾ ਹੈ, ਦਾਤਾਰ ਹੈ, ਉਹਦੇ ਕੋਲੋਂ ਫਿਰ ਕਿਉਂ ਨਾ ਮੰਗਣਾ ਕਰੀਏ। ਕਿੱਡਾ ਕੁ ਵੱਡਾ ਦਾਤਾ, ਕਾਬਲ ਤੋਂ ਸੰਗਤ ਚੱਲ ਕੇ ਆਈ, ਨਾਮਸਕਾਰ ਕੀਤੀ ਮੀਰੀ ਪੀਰੀ ਦੇ ਮਾਲਕ ਨੂੰ। ਮਹਾਰਾਜ ਜੀ ਕਹਿੰਦੇ ਪਹਿਲਾਂ ਦੂਰੋਂ ਆਏ ਹੋ, ਲੰਗਰ ਛਕੋ। ਗਏ ਗੁਰੂ ਕੇ ਲੰਗਰ ਦੇ ਵਿੱਚ, ਅਤੇ ਲੰਗਰ ਦੇ ਵਿੱਚ ਲੰਗਰ ਵੱਧ ਚੁੱਕਿਆ ਸੀ। ਵੱਧ ਚੁੱਕਣ ਦਾ ਭਾਵ ਸਾਰੇ ਸਮਝ ਰਹੇ ਹੋਵੋਗੇ, ਆਪ ਜੀ ਸਿੰਘਾਂ ਦੇ ਬੋਲੇ ਅਨੁਸਾਰ ਆ ਕੇ ਬੇਨਤੀ ਕੀਤੀ, ਮਹਾਰਾਜ ਲੰਗਰ ਵੱਧ ਗਿਆ। ਮਹਾਰਾਜ ਜੀ ਕਹਿੰਦੇ ਕੋਈ ਨਾ, ਤੁਹਾਡੇ ਮਾਤਾ ਜੀ, ਮਾਤਾ ਦਮੋਦਰੀ ਜੀ, ਮਹਾਰਾਜ ਜੀ ਦੇ ਮਹਿਲ ਸਨ, ਮਾਤਾ ਨਾਨਕੀ ਜੀ, ਮਾਤਾ ਮਰਵਾਹੀ ਜੀ, ਤਿੰਨ ਸਤਿਗੁਰੂ ਮਹਾਰਾਜ ਜੀ ਦੇ ਮਹਿਲ ਭਾਵ ਸ਼ਾਦੀਆਂ ਤਿੰਨ ਸਨ। ਮਾਤਾ ਦਮੋਦਰੀ ਜੀ, ਜਿਨ੍ਹਾਂ ਦੀ ਬੇਟੀ ਬੀਬੀ ਬੀਰੋ ਇੱਕੋ ਇੱਕ ਬੇਟੀ ਸੀ ਮਹਾਰਾਜ ਜੀ ਦੀ, ਉਹਦੀ ਸ਼ਾਦੀ ਸੀ, ਉਹਦੀ ਸ਼ਾਦੀ। ਮਾਤਾ ਦਮੋਦਰੀ ਜੀ ਮਠਿਆਈਆਂ ਤਿਆਰ ਕਰਵਾ ਕੇ ਕੋਠੇ ਦੇ ਵਿੱਚ ਰੱਖ ਰਹੇ ਸਨ ਜਮ੍ਹਾਂ ਕਰਕੇ। ਮਹਾਰਾਜ ਜੀ ਕਹਿੰਦੇ ਜਾਓ ਤੁਹਾਡੇ ਮਾਤਾ ਜੀ ਨੂੰ ਕਹੋ ਵੀ ਸੰਗਤਾਂ ਨੂੰ ਮਠਿਆਈ ਛਕਾ ਦਿਓ, ਲੰਗਰ ਤਾਂ ਹੈ ਨਹੀਂ, ਮਠਿਆਈ ਛਕਾ ਦਿਓ, ਕੋਈ ਗੱਲ ਨਹੀਂ ਹੋਰ ਮਠਿਆਈ ਬਣ ਜੂ। ਸੇਵਕਾਂ ਨੇ ਆ ਕੇ ਬੇਨਤੀ ਕੀਤੀ ਮਾਤਾ ਜੀ, ਮਹਾਰਾਜ ਜੀ ਨੇ ਕਿਹਾ ਸੰਗਤਾਂ ਨੂੰ ਮਠਿਆਈ ਛਕਾ ਦਿਓ। ਮਾਤਾ ਜੀ ਕਹਿੰਦੇ ਲੈ ਛਕਾ ਦਿਓ ਮਠਿਆਈ ਸੰਗਤਾਂ ਨੂੰ। ਮਹਾਰਾਜ ਜੀ ਕਿਹੜਾ ਹੁਣ ਜਾਣਦੇ, ਉਹਨਾਂ ਨੂੰ ਨਹੀਂ ਪਤਾ ਪਹਿਲਾਂ ਜਵਾਈ ਭਾਈ ਆ ਕੇ ਛਕਣਗੇ, ਬਾਅਦ 'ਚ ਸੰਗਤਾਂ ਛਕ ਲੈਣਗੀਆਂ, ਪਹਿਲਾਂ ਕੀ ਕੰਮ ਸੰਗਤਾਂ ਦਾ ਛਕਣ ਦਾ। ਉਹ ਗੁਰਸਿੱਖ ਨੇ ਜਾ ਕੇ ਮਹਾਰਾਜ ਜੀ ਨੂੰ ਦੱਸ ਦਿੱਤਾ। ਮਹਾਰਾਜ ਜੀ ਕਹਿੰਦੇ ਨਹੀਂ, ਉਹਨਾਂ ਨੂੰ ਕਹੋ ਵੀ ਸੰਗਤਾਂ ਨੂੰ ਛਕਾ ਦੇਣ। ਗੁਰੂ ਦੀਆਂ ਸੰਗਤਾਂ ਨੇ ਦੂਜੀ ਵਾਰੀ ਕਿਹਾ, ਫਿਰ ਉਹੀ ਜਵਾਬ, ਤੀਜੀ ਵਾਰੀ ਜਦੋਂ ਜਾ ਕੇ ਕਹਿਣਾ ਕੀਤਾ, ਮਾਤਾ ਜੀ ਬੜੇ ਰੁੱਖੇ ਹੋ ਕਰਕੇ ਕਹਿੰਦੇ ਅਣਜਾਣ ਵਾਲੀਆਂ, ਕਦੇ ਐਂ ਵੀ ਹੋਇਆ ਵੀ ਪ੍ਰਥਮ ਬਰਾਤੀ ਅਚਵਨ ਕਰੇ, ਪਿੱਛੇ ਤੇ ਕੋ ਲੇ ਮੁੱਖ ਧਰੇ, ਪ੍ਰਥਮ ਉਚਿਤ ਨਾ ਕਿਸੂ ਕੋ ਦੈਵੇ, ਬਿਗਰਤ ਰੀਤ ਜੇ ਕਿਮ ਲੈ ਖੈਵੇ। ਮਾਤਾ ਜੀ ਕਹਿੰਦੇ ਪਹਿਲਾਂ ਮਠਿਆਈ ਕਿਸੇ ਨੂੰ ਦੇਣੀ ਨਹੀਂ ਬਣਦੀ, ਇਹ ਤਾਂ ਰੀਤ ਹੀ ਵਿਗੜ ਜੂਗੀ, ਰੀਤ ਚੱਲੀ ਆਈ ਹੈ ਵੀ ਪਹਿਲਾਂ ਬਰਾਤ ਛਕਦੀ ਹੈ। ਇਹ ਆਪਾਂ ਨੂੰ ਵੀ ਪਤਾ, ਬਜ਼ੁਰਗ ਜਿਹੜੇ ਹੁਣ ਤਾਂ ਨਹੀਂ, ਉਹ ਸਮਾਂ ਰਿਹਾ, ਹੁਣ ਤਾਂ ਪੈਲਸ ਦੇ ਵਿੱਚੋਂ ਪਲੇਟਾਂ ਹੀ ਬੁੱਕ ਕੀਤੀਆਂ ਜਾਂਦੀਆਂ ਨੇ, ਜਿੰਨਾ ਮਰਜ਼ੀ ਛਕੀ ਜਾਓ ਫਿਰ ਉੱਥੇ ਸਾਸ ਨੂੰ, ਤਾਂ ਹੀ ਉਹ ਦੋ ਤਿੰਨ ਦਿਨ ਪਹਿਲਾਂ ਭੁੱਖੇ ਰਹਿੰਦੇ ਨੇ, ਦੋ ਤਿੰਨ ਦਿਨ ਮਗਰੋਂ ਛਕਣ ਦੀ ਨਹੀਂ ਲੋੜ ਪੈਂਦੀ, ਕਿਉਂਕਿ ਐਟਮਾਂ ਹੀ ਇੰਨੀਆਂ ਹੁੰਦੀਆਂ ਨੇ, 500 ਰੁਪਇਆ ਪਲੇਟ ਦਾ, ਕੁੜੀ ਵਾਲਾ ਚਾਹੇ ਜ਼ਮੀਨ ਗਹਿਣੇ ਕਰਕੇ ਦੇਵੇ, ਉਹਨੇ ਦੇਣਾ, ਆਪਾਂ ਛਕਣ ਵਾਲਿਆਂ ਛਕੀ ਚਲੋ ਜਿੰਨੀਆਂ ਮਰਜ਼ੀ। ਪਹਿਲਾਂ ਨਹੀਂ ਸੀ ਇਹ ਗੱਲ ਹੁੰਦੀ, ਪਹਿਲਾਂ ਤਾਂ ਸਾਧ ਸੰਗਤ ਬਰਾਤ ਨੂੰ ਉਡੀਕਦੇ, ਬਰਾਤ ਆ ਕੇ ਖਾਂਦੀ, ਉਦੋਂ ਬਾਅਦ ਮੇਲੇ ਨੂੰ ਖਲਾਉਂਦੇ ਸੀ। ਉਹ ਵੱਖਰੀ ਗੱਲ ਹੈ ਵੀ ਕੋਈ ਇੱਧਰ ਦੀ ਜਾ ਕੇ ਖੀਸੇ 'ਚ ਪਾ ਲਿਆ, ਗੁਲਾਬ ਜਾਮਣਾ ਲੱਡੂ ਪਾ ਲਿਆ, ਕੋਈ ਇੱਧਰ ਦੀ ਪਾ ਲਿਆ, ਚਲੋ ਛਕ ਲਿਆ, ਨਹੀਂ ਇਹ ਰੀਤ ਨਹੀਂ ਸੀ ਹੁੰਦੀ। ਮਾਤਾ ਜੀ ਵੀ ਇਹੀ ਗੱਲ ਕਹਿੰਦੀ ਹੈ, ਮਾਤਾ ਜੀ ਕਹਿੰਦੇ ਰੀਤ ਵਿਗੜ ਜੂਗੀ। ਆ ਕੇ ਗੁਰਸਿੱਖਾਂ ਨੇ ਦੱਸਣਾ ਕੀਤਾ, ਮਹਾਰਾਜ ਜੀ ਮਾਤਾ ਜੀ ਤਾਂ ਆਹ ਕਹਿ ਰਹੇ ਨੇ,
ਮਹਾਰਾਜ ਜੀ ਉਸ ਸਮੇਂ ਸਾਧ ਸੰਗਤ ਮਹਾਰਾਜ ਜੀ ਰੌਂਗਟੇ ਖੜੇ ਹੋ ਗਏ, ਲੂੰ ਕੰਡੇ ਖੜੇ ਹੋ ਗਏ, ਅੱਖਾਂ ਲਾਲ ਹੋ ਗਈਆਂ, ਮੱਥੇ ਤੇ ਮਹਾਰਾਜ ਜੀ ਦੇ ਤਿਉੜੀਆਂ ਪੈ ਗਈਆਂ। ਮਹਾਰਾਜ ਜੀ ਕਹਿੰਦੇ ਕਿਹੜੇ ਜਵਾਈ ਭਾਈ ਨੇ ਆ ਕੇ ਛਕਣੀ ਹੈ, ਤੁਰਕ ਆਉਣਗੇ ਨਾਲੇ ਖਾਣਗੇ ਨਾਲੇ ਘੋੜਿਆਂ ਦੇ ਪੈਰਾਂ ਹੇਠਾਂ ਲਤਾੜਨਗੇ। ਤੀਜੇ ਦਿਨ ਬਰਾਤ ਆਉਣੀ ਸੀ, ਮਾਤਾ ਜੀ ਨੂੰ ਵੀ ਜਾ ਕੇ ਦੱਸਿਆ, ਰੋਣਾਕਾ ਮੂੰਹ ਬਣਾ ਕੇ ਮਾਤਾ ਜੀ ਮਹਾਰਾਜ ਜੀ ਦੇ ਕੋਲੇ ਆਏ, ਮੱਥਾ ਟੇਕਿਆ, ਸੱਚੇ ਪਾਤਸ਼ਾਹ ਮੇਰੀ ਕਿਹੜਾ ਕੱਲੀ ਦੀ ਕੁੜੀ ਆ, ਤੁਹਾਡੀ ਕਿਹੜਾ ਧੀ ਨਹੀਂ ਹੈਗੀ, ਤੇ ਤੁਸੀਂ ਆਪਣਿਆਂ ਦਾ ਵੀ ਲਿਹਾਜ਼ ਨਹੀਂ ਕਰਦੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਿਆ ਕਹਿ ਰਹੇ ਨੇ, ਕਹਿੰਦੇ ਆ ਗੱਦੀ ਦਾ ਮਾਲਕ ਕੋਈ ਸਮਾਂ ਸੀ, ਸਾਡੇ ਵੱਡੇ ਵਡੇਰੇ ਸਾਡੇ ਦਾਦਾ ਜੀ ਉਹਨਾਂ ਨੇ ਬਚਨ ਵੀ ਲਿਖਿਆ ਹੈ, ਜੋ ਹਮਰੀ ਵਿਧੋਤੀ ਮੇਰੇ ਸਤਿਗੁਰਾਂ ਭਾਵ ਗੁਰੂ ਰਾਮਦਾਸ ਮਹਾਰਾਜ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾਦਾ ਜੀ ਸਨ ਨਾ, ਉਹ ਕਹਿੰਦੇ ਸਮਾਂ ਸੀ, ਉਹਨਾਂ ਨੇ ਇਹ ਸ਼ਬਦ ਬਚਨ ਲਿਖਣੇ ਵੀ ਕੀਤੇ ਨੇ, ਔਰ ਹਾਲਤ ਵੀ ਐਸੀ ਸੀ, ਜੋ ਹਮਰੀ ਵਿਧੋਤੀ ਮੇਰੇ ਸਤਿਗੁਰਾਂ ਸਾਬਿਤ ਤੁਮਾਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਰੁਲਦਾ ਫਿਰਦਾ ਸੀ ਮੈਨੂੰ, ਲਾਹੌਰ ਦੀਆਂ ਗਲੀਆਂ ਦੇ ਵਿੱਚ ਘੁੰਗਣੀਆਂ ਵੇਚਦਾ ਫਿਰਦਾ ਹੁੰਦਾ ਸੀ ਮੈਂ, ਯਤੀਮ ਹੋ ਗਿਆ, ਉਹਨਾਂ ਬੱਚਿਆਂ ਦਾ ਕਿਆ ਜੱਗ ਜਿਉਣਾ ਮਰਨ, ਜਿਨ੍ਹਾਂ ਦੀਆਂ ਮਾਵਾਂ ਰੋਂਦੇ ਬਾਲ ਆਣੇ ਹੱਥੋਂ ਤੇ ਰੋਟੀਆਂ ਖੋਹ ਲਈਆਂ ਕਾਵਾਂ। ਐਸੀ ਹਾਲਤ ਹੋ ਗਈ ਸੀ, ਪਿਓ ਵੀ ਚੜ੍ਹਾਈ ਕਰ ਗਿਆ, ਮਾਂ ਵੀ ਚੜ੍ਹਾਈ ਕਰ ਗਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ ਸਾਡਾ ਦਾਦਾ ਯਤੀਮ ਹੋ ਗਿਆ, ਤੇ ਜਾ ਕੇ ਬਸਰਕੇ ਦੀਆਂ ਗਲੀਆਂ ਦੇ ਵਿੱਚ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ ਵੇਚਦੇ ਫਿਰ ਰਹੇ ਸੀ, ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਤੂੰ ਉਹਨੂੰ ਯਤੀਮ ਨੂੰ ਗਲ ਲਾਉਣਾ ਕੀਤਾ, ਤੂੰ ਕਿਰਪਾ ਕਰਕੇ ਉਹਨਾਂ ਯਤੀਮਾਂ ਨੂੰ ਰਾਜ ਗੱਦੀ ਦੇ ਕਰਕੇ ਬਖਸ਼ਿਸ਼ ਕੀਤੀ, ਇੱਥੇ ਤੱਕ ਪਹੁੰਚਾਇਆ। ਮਹਾਰਾਜ ਜੀ ਕਹਿ ਰਹੇ ਨੇ ਆਪਣੇ ਮਹਿਲ ਸਾਡੇ ਮਾਤਾ ਦਮੋਦਰੀ ਜੀ ਨੂੰ, ਕਹਿੰਦੇ ਇਹ ਗੁਰੂ ਨਾਨਕ ਦੀ ਕਿਰਪਾ ਜਿਨ੍ਹਾਂ ਨੇ ਸਾਨੂੰ ਗੁਰੂ ਨਾਨਕ ਦੇਵ ਜੀ ਦੀ ਗੱਦੀ ਦਾ ਮਾਲਕ ਬਣਾਉਣਾ ਕੀਤਾ, ਨਹੀਂ ਤੇ ਹਾਲਤ ਤੇ ਐਸੀ ਸੀ। ਤੋ ਇਹ ਘੁੰਗਣੀਆਂ ਵੇਚਦੇ ਵੇਚਦੇ ਨਾ ਜੇਠਾ ਜੀ ਥੜਾ ਸੀ ਬਣਿਆ ਹੋਇਆ ਇੱਕ ਸੇਠ ਦੇ ਕੋਠੀ ਦੇ ਅਗਲੇ ਪਾਸੇ, ਉਹ ਥੜੇ ਤੇ ਘੁੰਗਣੀਆਂ ਲੈ ਕੇ ਬੈਠ ਗਏ, ਵੇਚ ਰਹੇ ਨੇ। ਆਇਆ ਉਹ ਸੇਠ, ਆਇਆ ਉਹ ਕਾਕਾ ਤੂੰ ਕੌਣ ਹੈ, ਕਹਿੰਦੇ ਜੀ ਮੈਂ ਜੇਠਾ। ਉਹ ਕਹਿੰਦੇ ਜੇਠਾ ਤਾਂ ਹੈਗਾ ਪਰ ਤੂੰ ਕੌਣ ਹੈ, ਕਹਿੰਦੇ ਜੀ ਮੈਂ ਤੁਹਾਡੇ ਸਾਹਮਣੇ ਆ ਜੋ ਹੈਗਾ। ਉਹ ਕਹਿੰਦੇ ਮੈਂ ਤੈਨੂੰ ਇਹ ਪੁੱਛਦਾ ਵੀ ਕਿਆ ਕਰਦਾ, ਕਹਿੰਦੇ ਜੀ ਘੁੰਗਣੀਆਂ ਵੇਚਦਾ, ਐਵੇਂ ਵਹਿਮ ਹੋ ਜਾਂਦਾ। ਉਹ ਕਹਿੰਦੇ ਘੁੰਗਣੀਆਂ ਵੇਚ ਰਿਹਾ ਜੇਠਾ ਜੋ ਵੀ ਆ, ਆਹ ਤੇਰੇ ਪਿਓ ਵਾਲੀ ਕੋਠੀ ਆ, ਚੱਕ ਇੱਥੋਂ ਲਾ ਕੇ ਦੁਕਾਨ ਬੈਠ ਗਏ ਆਰਾਮ ਦੇ ਨਾਲ, ਤੇ ਚੱਕ ਆਪਣੀਆਂ ਘੁੰਗਣੀਆਂ ਇੱਥੋਂ। ਉਦੋਂ ਕੋਈ ਮਾੜਾ ਵਤਨ ਨਹੀਂ ਬੋਲਿਆ, ਕਹਿੰਦੇ ਸੇਠ ਜੀ ਤੁਹਾਡੀ ਕੋਠੀ ਤੁਹਾਨੂੰ ਮੁਬਾਰਕ ਹੋਵੇ, ਸਾਧੂ ਚੱਲਦੇ ਭਲੇ ਤੇ ਨਗਰੀ ਬਸ ਦੀ ਭਲੀ। ਐਸਾ ਵੀ ਸਮਾਂ ਸੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਸ ਸਮੇਂ ਨੂੰ ਯਾਦ ਕਰ ਰਹੇ ਨੇ। ਮਹਾਰਾਜ ਜੀ ਕਹਿੰਦੇ ਨੇ ਐਸੀ ਹਾਲਤ ਹੀ ਕੋਈ ਪੁੱਛਦਾ ਨਹੀਂ ਸੀ, ਪਰ ਅੱਜ ਗੁਰੂ ਨਾਨਕ ਦੇਵ ਜੀ ਦੀ ਕਿਰਪਾ, ਉਹਨਾਂ ਦੀ ਕਿਰਪਾ ਦੇ ਨਾਲ ਰਾਜਗੱਦੀ ਦੇ ਮਾਲਕ ਬਣਗੇ, ਉਹਨਾਂ ਦੀ ਕਿਰਪਾ ਦੇ ਨਾਲ ਮਠਿਆਈਆਂ ਪੱਕ ਰਹੀਆਂ ਨੇ, ਔਰ ਸੰਗਤ ਗੁਰੂ ਨਾਨਕ ਦੇਵ ਜੀ ਦੀ ਜਿਨ੍ਹਾਂ ਦੀਆਂ ਮਠਿਆਈਆਂ ਗੋਲੀ ਕਿਹਦੀ ਤੇ ਗਹਿਣੇ ਕਿਹਦੇ, ਜਿਨ੍ਹਾਂ ਦੀਆਂ ਮਠਿਆਈਆਂ ਉਹਨਾਂ ਦੀ ਸੰਗਤ, ਉਹਨਾਂ ਦੀ ਸੰਗਤ ਨੂੰ ਜੇ ਉਹਨਾਂ ਦੀਆਂ ਮਠਿਆਈਆਂ ਨਹੀਂ ਮਿਲਣਗੀਆਂ ਤਾਂ ਫਿਰ ਤੁਰਕਾਂ ਨਹੀਂ ਖਾਣੀਆਂ, ਤੁਰਕਾਂ ਨਹੀਂ ਖਾਣੀਆਂ। ਤੇ ਹੋਰ ਇੰਨਾ ਪਿਆਰ ਕੀਤਾ ਸਾਧ ਸੰਗਤ ਮਹਾਰਾਜ ਜੀ ਉਸ ਸਮੇਂ ਕਹਿੰਦੇ ਨੇ, ਮਹਾਰਾਜ ਕਹਿੰਦੇ ਸਿੱਖ ਸਦਾ ਹੈ ਮੋਕੋ ਪਿਆਰੇ। ਮੈਂ ਜਿਹੜੀ ਬੇਨਤੀ ਕੀਤੀ ਨਾ ਵੀ ਇੱਥੇ ਕਿਉਂ ਆਇਆ ਗੁਰੂ ਕੋਲੇ ਚੱਲ ਕੇ, ਕੀ ਮਿਲੂਗਾ ਘਰ ਦੇ ਕੰਮ ਕਾਰ ਕਰਨ, ਇੱਕ ਮਿੰਟ ਦਾ ਵਿਹਲ ਨਹੀਂ, ਕੰਮ ਕਾਰ ਇੰਨੇ ਵੱਧ ਗਏ ਨੇ, ਕਿਆ ਫਾਇਦਾ ਗੁਰੂ ਕੋਲੇ ਆਉਣ ਦਾ, ਕਈ ਇਹੀ ਗੱਲਾਂ ਕਰਦੇ ਨੇ। ਪਰ ਹਾਂ ਕਿੰਨਾ ਕੁ ਪਿਆਰ ਕਰਦਾ ਗੁਰੂ ਸਾਡੇ ਨਾਲ। ਮਹਾਰਾਜ ਜੀ ਕਹਿੰਦੇ ਸਿੱਖ ਸਦਾ ਹੈ ਮੋਕੋ ਪਿਆਰੇ, ਨਿਸ ਦਿਨ ਤਿੰਨ ਕੋਰ ਦੇ ਸੰਭਾਰੇ, ਜਿਉਂ ਉਪਵਨ ਮੈਂ ਤਰਵਰ ਖਰੇ, ਸਵਨ ਸੰਭਾਲਣ ਮਾਲੀ ਕਰੇ,
ਪਾਰੇ ਕਰਕੇ ਪ੍ਰੇਮ ਘਨੇਰਾ ਤਿਉ ਸੰਗਤ ਹੈ ਉਪਵਨ ਮੇਰਾ। ਮਹਾਰਾਜ ਜੀ ਕਹਿੰਦੇ ਜਿਵੇਂ ਬਾਗ ਦੇ ਵਿੱਚ ਬੜੇ ਦਰਖਤ ਖੜੇ ਨੇ ਮਾਲੀ ਸਾਰਿਆਂ ਦੀ ਪਾਲਣਾ ਕਰਦਾ, ਆਹ ਸੰਗਤ ਵੀ ਮੇਰਾ ਬਾਗ ਹੈ ਤੇ ਮੈਂ ਇਹਨਾਂ ਦਾ ਮਾਲੀ ਹਾਂ, ਇਹਨਾਂ ਦੀ ਸੰਭਾਲ ਕਰਨੀ। ਮਹਾਰਾਜ ਜੀ ਕਹਿ ਰਹੇ ਨੇ ਮੈਨੂੰ ਬੁੱਧਾਂ ਨਾਲੋਂ ਸਿੱਖ ਨੇ ਪਿਆਰੇ ਲੱਗਦੇ, ਮੈਨੂੰ ਬੁੱਧਾਂ ਨਾਲੋਂ ਸਿੱਖ ਨੇ ਪਿਆਰੇ ਲੱਗਦੇ ਜੀ, ਮੈਨੂੰ ਬੁੱਧਾਂ ਨਾਲੋਂ ਸਿੱਖ ਨੇ ਪਿਆਰੇ ਲੱਗਦੇ, ਮੈਨੂੰ ਬੁੱਧਾਂ ਨਾਲੋਂ ਪੁੱਤਾਂ ਨਾਲੋਂ ਮੈਨੂੰ ਪੁੱਤਾਂ ਨਾਲੋਂ ਸਿੱਖ ਨੇ ਪਿਆਰੇ ਲੱਗਦੇ ਜੀ, ਮੈਨੂੰ ਪੁੱਤਾਂ ਨਾਲੋਂ ਸਿੱਖ ਨੇ ਪਿਆਰੇ ਲੱਗਦੇ, ਮੈਨੂੰ ਪੁੱਤਾਂ ਨਾਲੋਂ ਸਿੱਖ ਨੇ ਪਿਆਰੇ ਲੱਗਦੇ, ਮੈਨੂੰ ਪੁੱਤਾਂ ਨਾਲੋਂ ਸੰਤ ਨਿਹਾਲ ਸਿੰਘ ਜੀ ਬਹੁਤ ਉੱਚ ਕੋਟੀ ਦੇ ਕਮਾਈ ਵਾਲੇ ਮਹਾਂਪੁਰਖ ਔਰ ਵਿਦਵਾਨ ਔਰ ਕਵੀ ਤੇ ਲਿਖਾਰੀ ਵੀ ਹੋਏ ਹਨ, ਉਹਨਾਂ ਦੀ ਰਚਨਾ ਨੂੰ ਕਲਮਬੰਦ ਕੀਤਾ। ਭਾਈ ਕਾਨ ਸਿੰਘ ਜੀ ਨਾਭਾ ਨੇ ਗੁਰੂ ਦੀ ਵਡਿਆਈ ਕਰ ਰਹੇ ਨੇ। ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੇ ਨਾ ਆਉਂਦੇ ਸੰਸਾਰ ਤੇ, ਨੀਚ ਨੀਚ ਆਖ ਕੇ ਛੂਤ ਦਰਕਾਰਿਆਂ ਨੂੰ ਕਿਹੜਾ ਚੁੱਕ ਪੁੱਤਾਂ ਵਾਂਗ ਛਾਤੀ ਨਾਲ ਲਾਂਬਦਾ। ਜਿਨ੍ਹਾਂ ਨੂੰ ਲੋਕ ਨੀਚ ਕਹਿੰਦੇ ਸੀ, ਛੂਦਰ ਕਹਿੰਦੇ ਸੀ, ਆਪਣੀ ਗਿਣਤੀ ਵਿੱਚ ਹੀ ਸੀ ਸਾਧ ਸੰਗਤ। ਜੇ ਜਾਤਾਂ ਵੱਲ ਜਾਈਏ ਵੀ ਨੀਵੀਂ ਜਾਤ ਵਾਲਿਆਂ ਨੂੰ ਸਾਨੂੰ ਵੀ ਨਾਲ ਹੀ ਸੀ। ਔਰ ਪਹਾੜੀ ਰਾਜੇ ਕਹਿੰਦੇ ਆਹ ਸ਼ੂਦਰਾਂ ਕੰਗਾਲਾਂ ਗਰੀਬ ਸਿੱਖਾਂ ਨਾਲ ਮਰਤ ਨਹੀਂ ਸਕਣਾ, ਆਪਣੇ ਹੀ ਸੀ ਵੱਡੇ ਵੱਡੇ ਰਿਹੋ ਦੇ ਵਿੱਚ। ਮਹਾਰਾਜ ਜੀ ਨੇ ਉਦੋਂ ਹੀ ਵਚਨ ਕੀਤਾ ਸੀ। ਮਹਾਰਾਜ ਜੀ ਕਹਿੰਦੇ ਜਿਨਕੀ ਜਾਤ ਵਰਨ ਕੁੱਲ ਮਾਹੀ, ਉਹ ਐਵੇਂ ਸਰਦਾਰਾ ਆਕੜਿਆ ਫਿਰੀ ਜਾਵੇ, ਮੈਂ ਸਰਦਾਰ ਜੀ, ਮੈਂ ਇੰਨੀ ਜਾਇਦਾਦ ਦਾ ਮਾਲਕ, ਮੈਂ ਰਾਜਾ, ਮੈਂ ਫਲਾਣਾ ਕੁਛ। ਮਹਾਰਾਜ ਜੀ ਕਹਿੰਦੇ ਨਹੀਂ, ਸਮਾਏ ਸੀ ਜਿਨਕੀ ਜਾਤ ਵਰਨ ਕੁੱਲ ਮਾਹੀ, ਸਰਦਾਰੀ ਨਾ ਭਈ ਕਤਾਹੀ, ਉਹ ਤਿੰਨੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ, ਇਨ ਗਰੀਬਨ ਕੋ ਦੇਉ ਪਾਤ ਸਾਹੀ, ਯਾਦ ਕਰੇ ਹਮਰੀ ਗੁਰਿਆਈ। ਮਹਾਰਾਜ ਜੀ ਕਹਿੰਦੇ ਯਾਦ ਕਰਨਗੇ ਵੀ ਕੋਈ, ਗੁਰੂ ਗੋਬਿੰਦ ਸਿੰਘ ਆਇਆ ਸੀ ਪਰ ਆ ਕਰਕੇ ਗੁਰਿਆਈ ਵਾਹਿਗੁਰੂ ਜੋ ਰਾਜ ਐਵੇਂ ਨਹੀਂ ਦੇ ਕੇ ਗਿਆ ਸਾਨੂੰ ਰਾਜ ਦੇਣ ਦੇ ਵਾਸਤੇ, ਉਹਨੂੰ ਕੀ ਕੁਝ ਨਹੀਂ ਕਰਨਾ ਪਿਆ, ਉਹਨੂੰ ਅਨੰਦਪੁਰ ਸਾਹਿਬ ਹੀ ਚੜ੍ਹਨਾ ਪੈ ਗਿਆ, ਉਹਨੂੰ ਪਿਓ ਵੀ ਵਾਰਨਾ ਪੈ ਗਿਆ, ਉਹਨੂੰ ਮਾਂ ਵੀ ਵਾਰਨੀ ਪੈ ਗਈ, ਉਹਨੂੰ ਚਾਰੇ ਦੇ ਚਾਰੇ ਪੁੱਤ ਵੀ ਸ਼ਹੀਦ ਕਰਵਾਉਣੇ ਪੈ ਗਏ। ਆਖੋ ਪਿਆਰ ਨਾਲ ਸਤਨਾਮ ਸ੍ਰੀ ਵਾਹਿਗੁਰੂ, ਇੰਨਾ ਕੁਝ ਕਰਕੇ ਫਿਰ ਕਿਤੇ ਸਾਸ ਨੇ ਸਾਨੂੰ ਰਾਜੇ ਬਣਾਇਆ।
ਉਹਨਾਂ ਨੇ ਲਿਖਿਆ ਹੈ, ਉਹ ਕਹਿੰਦੇ ਨੀਚ ਨੀਚ ਆਖ ਕੇ ਸੂਤ ਦਰਕਾਰਿਆਂ ਨੂੰ ਕਿਹੜਾ ਚੁੱਕ ਪੁੱਤਾਂ ਵਾਂਗ ਛਾਤੀ ਨਾਲ ਲਾਂਵਦਾ। ਘਰ ਹੋਵੇ ਇੱਕ ਅਤੇ ਚੁੱਲ੍ਹੇ ਵੱਖ ਵੱਖ ਵਾਰਾਂ, ਕਿਹੜਾ ਇੱਕ ਬਾਟੇ ਵਿੱਚ ਅੰਮ੍ਰਿਤ ਪਿਆਵਦਾ। ਘਰ ਦਰ ਬਿਨਾਂ ਜਿਹੜੇ ਵਿਕਦੇ ਬਾਜ਼ਾਰਾਂ ਵਿੱਚ, ਆ ਪੰਕਤੀਆਂ ਦੋ ਬੜੀਆਂ ਕਮਾਲ, ਵੈਸੇ ਤੇ ਸਾਰੀਆਂ ਕਮਾਲ ਦੀਆਂ ਨੇ, ਪਰ ਜਦੋਂ ਇੱਥੇ ਕਿ ਧਿਆਨ ਜਾਈਏ ਨਾ ਸਾਧ ਸੰਗਤ, ਇਹ ਨੀਵੀਆਂ ਪੈ ਜਾਂਦੀਆਂ ਨੇ ਵੀ ਹੈ, ਅਸੀਂ ਤਾਂ ਆਪਣੇ ਆਪ ਨੂੰ ਆਹ ਸਮਝਦੇ ਸੱਚੇ ਪਾਤਸ਼ਾਹ ਤੂੰ ਸਾਡੇ ਵਾਸਤੇ ਆਹ ਕੁਝ ਕੀਤਾ, ਸਾਡੇ ਵੱਡੇ ਵਡੇਰੇ ਜਿਹੜੇ ਸਨ ਨੌਜਵਾਨ ਔਰ ਨੌਜਵਾਨ ਬੱਚੀਆਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਇੱਕ ਇੱਕ ਸਾਧ ਸੰਗਤ ਟੱਕੇ ਦੇ ਬਦਲੇ ਵਿਕਦੀਆਂ ਸੀ, ਦੋ ਦੋ ਦਿਨਾਰ ਕੀਮਤ ਪੈਂਦੀ ਸੀ, 50 ਪੈਸੇ ਸਾਰੀ, 25 ਪੈਸੇ ਇੱਕ ਦਿਨਾਰ ਸਾਧ ਸੰਗਤ ਵਿਕਦੇ ਸੀ ਜਾ ਕੇ। ਘਰ ਦਰ ਬਿਨਾਂ ਜਿਹੜੇ ਵਿਕਦੇ ਬਾਜ਼ਾਰਾਂ ਵਿੱਚ, ਕਿਹੜਾ ਰਾਜ ਦੇ ਕੇ ਤੇ ਸਿੰਘਾਸਨ ਬਹਾਮਦਾ। ਸੰਤ ਮਹਾਰਾਜ ਜੀ ਕਹਿ ਰਹੇ ਨੇ ਉਹ ਰਾਜਾ ਉਹ ਮਿਨਿਸਟਰ ਬਣਿਆ ਫਿਰਦਾ ਵੱਡਾ ਆਪਣੇ ਆਪ ਨੂੰ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੈ, ਉਹਨਾਂ ਨੇ ਮਿਨਿਸਟਰੀਆਂ ਉਹਨਾਂ ਨੇ ਰਾਜ ਭਾਗ ਦੇਣਾ ਕੀਤਾ ਹੈ। ਤੇ ਇੱਕ ਕਵੀ ਅਗਲੀ ਪੰਕਤੀ ਮੈਂ ਫਿਰ ਬੋਲਦਾ, ਇੱਕ ਕਵੀ ਨੇ ਬੜਾ ਸੋਹਣਾ, ਉਹ ਕਹਿੰਦੇ ਰਾਹੀ ਕੋਈ ਪ੍ਰੀਤ ਦੀ ਮੰਜ਼ਿਲ ਦਾ, ਏਦਾਂ ਸਫ਼ਰ ਮੁਕਾਮ ਦਾ ਵੇਖਿਆ ਨਹੀਂ ਗੁਰੂ ਗੋਬਿੰਦ ਸਿੰਘ ਜੀ ਦੀ ਤਰ੍ਹਾਂ, ਰਾਹੀ ਕੋਈ ਪ੍ਰੀਤ ਦੀ ਮੰਜ਼ਿਲ ਦਾ ਏਦਾਂ ਸਫ਼ਰ ਮੁਕਾਮ ਦਾ ਵੇਖਿਆ ਨਹੀਂ, ਹੰਸਾਂ ਤੋਂ ਵੀ ਪਿਆਰੇ ਪੁੱਤਰਾਂ ਨੂੰ ਮੂੰਹ ਮੌਤ ਦੇ ਪਾਮ ਦਾ ਵੇਖਿਆ ਨਹੀਂ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਮ ਦਾ ਵੇਖਿਆ ਨਹੀਂ, ਰਾਜ ਨੂੰ ਠੋਕਰਾਂ ਮਾਰੀਆਂ ਹੀਰੇ ਲਾਲ ਲੁਟਾ ਦਿੱਤੇ, ਇਹ ਨਦੀ ਵਿੱਚ ਰੋੜ ਦਿੱਤੇ। ਪਰ ਕਿਹਾ ਸੀ ਮਹਾਰਾਜ ਜੀ, ਕਹਿੰਦੇ ਲਿਆਓ ਬਹੀ, ਬਹੀ ਦੇ ਉੱਪਰ ਲਿਆ ਕੇ ਮਹਾਰਾਜ ਜੀ ਨੇ, ਮਹਾਰਾਜ ਕਹਿੰਦੇ ਆਹ ਸਮੁੰਦਰ ਤੇਰੇ ਨਾਂ ਤੇ, ਆਹ ਖਾਤਾ ਮੇਰੇ ਗੁਰਸਿੱਖਾਂ ਦਾ, ਮੇਰੇ ਪੁੱਤ ਆਉਣਗੇ ਲੈਣਗੇ ਤੇਰੇ ਕੋਲੋਂ, ਜਿਹੜੇ ਕੀਮਤੀ ਵਸਤਰ ਸਨ ਉਹਨਾਂ ਨੂੰ ਢੇਰ ਲਾ ਕੇ ਅੱਗ ਲਾਇਆ, ਅਗਨ ਦੇਵਤਾ ਆਹ ਤੇਰੇ ਕੋਲੇ ਖਾਤਾ ਮੇਰੇ ਸਿੱਖਾਂ ਦਾ ਆ ਕਰਕੇ ਲੈਣਗੇ। ਤੋ ਆਪ ਤੇ ਠੋਕਰਾਂ ਮਾਰੀਆਂ ਪਰ ਸਾਡੇ ਵਾਸਤੇ ਖਜ਼ਾਨਾ ਭਰ ਕੇ ਚਲੇ ਗਏ ਸਾਧ ਸੰਗਤ ਦੀ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਮ ਦਾ ਵੇਖਿਆ ਨੀ, ਪਿਤਾ ਕੋਈ ਵੀ ਪੁੱਤਰਾਂ ਦੀ ਲਾਸ਼ ਉੱਤੇ ਤੇ ਗੀਤ ਖੁਸ਼ੀ ਦੇ ਗਾਮ ਦਾ ਵੇਖਿਆ ਨੀ। ਕਿਹੜਾ ਪਿਓ ਹੈ ਸਾਧ ਸੰਗਤ ਜਿਹੜਾ ਚਾਰਾਂ ਨੂੰ ਸ਼ਹੀਦ ਕਰਕੇ ਇਹ ਗੱਲ ਕਹਿ ਦੇਵੇ, ਤੇਰੀ ਅਮਾਨਤ ਤੁਝਕੋ ਉਦਾ ਹੋਈ, ਧਰਮ ਕੀ ਖਾਤਰ ਬੱਚੋਂ ਕੀ ਜਾਨ ਫਿਦਾ ਹੋਈ। ਕਿਹੜਾ ਜਿਹੜਾ ਇਹ ਕਹਿ ਦੇਵੇ, ਇਨ ਪੁੱਤਰ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ, ਸਾਨੂੰ ਜਿਉਂਦਿਆਂ ਰੱਖਣ ਦੇ ਵਾਸਤੇ ਸਿੱਖਾ ਜਿਉਂਦਾ ਹੋ ਭਲਿਆ। ਇਹ ਐਂ ਥੋੜੋ ਵੀ ਸਵਾਸ ਚੱਲ ਰਹੇ ਨੇ ਜਿਉਂਦਈਆਂ ਨਹੀਂ, ਸਾਧ ਸੰਗਤ ਨਾਮ ਤੋਂ ਬਗੈਰ ਮੁਰਦੇ ਦੇ ਸਮਾਨ ਹੀ। ਉੱਥੇ ਫਿਰ ਭਾਈ ਕਾਨ ਸਿੰਘ ਜੀ ਲਿਖਦੇ ਨੇ, ਉਹ ਕਹਿੰਦੇ ਘਰ ਦਰ ਬਿਨਾਂ ਜਿਹੜੇ ਵਿਕਦੇ ਬਾਜ਼ਾਰਾਂ ਵਿੱਚ, ਕਿਹੜਾ ਰਾਜ ਦੇ ਕੇ ਤੇ ਸਿੰਘਾਸਨ ਬਹਾਮਦਾ, ਹੁੰਦੇ ਕਿਵੇਂ ਚਿੜੇ ਬਾਜ ਗਿੱਦੜ ਬਬਰ ਸ਼ੇਰ, ਓਏ ਜੇਨਾ ਚਿੱਟੇ ਬਾਜਾਂ ਵਾਲਾ ਜੱਗ ਵਿੱਚ ਆਮਦਾ। ਚਿੜਿਆਂ ਤੋਂ ਬਾਜ ਕਿਹਨੇ ਬਣਾਉਣਾ ਸੀ, ਗਿੱਦੜਾਂ ਤੋਂ ਸ਼ੇਰ ਕਿਹਨੇ ਬਣਾਉਣਾ ਸੀ, ਜੇ ਬਾਜਾਂ ਵਾਲਿਆ ਤੂੰ ਨਾ ਆਉਂਦਾ। ਉਹ ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਰਹਿਮਤ, ਮਹਾਰਾਜ ਜੀ ਕਹਿੰਦੇ ਯਾਦ ਕਰੇ ਹਮਰੀ ਗੁਰਿਆਈ, ਸਾਡੀ ਗੁਰਿਆਈ ਨੂੰ ਯਾਦ ਕਰਨਗੇ ਵੀ ਕੋਈ ਆਇਆ ਸੀ, ਗੁਰੂ ਪਾਤਸ਼ਾਹ ਆਇਆ ਸੀ, ਸਾਨੂੰ ਬਾਦਸ਼ਾਹ ਬਣਾ ਕੇ ਗਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਕਿਹੜੇ ਜਵਾਈ ਭਾਈ ਨੇ ਖਾਣੀਆਂ, ਤੁਰਕ ਆ ਕੇ ਖਾਣਗੇ। ਐਵੇਂ ਹੀ ਹੋਇਆ ਸੀ ਸਾਧ ਸੰਗਤ, ਰਾਤੋ ਰਾਤ ਮੁਗਲ ਸਿੱਖਾਂ ਤੇ 5000 ਫੌਜ ਚੜ੍ਹਾ ਕਰਕੇ, ਪਹਿਲਾ ਜੰਗ ਸੀ ਇਹ, 5000 ਫੌਜ ਚੜ੍ਹਾ ਕੇ ਲੈ ਕੇ ਆਇਆ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਛੱਡਿਆ ਸਾਧ ਸੰਗਤ, ਝਬਾਲ ਜਾ ਕੇ ਬੀਬੀ ਬੀਰੋ ਦੇ ਆਨੰਦ ਕਾਰਜ ਕੀਤੇ ਸੀ, ਚਾਹੇ ਸ਼ਾਮ ਤੱਕ ਸਾਰਿਆਂ ਨੂੰ ਖਤਮ ਕਰਤਾ ਸੀ ਜਿਹੜੇ ਚੜ੍ਹ ਕੇ ਆਏ ਸੀ ਮਹਾਰਾਜ ਜੀ ਨੇ। ਪਰ ਇੱਕ ਵਾਰੀ ਉਹ ਬਚਨ ਪੂਰਾ ਹੋਇਆ, ਸਿੱਖਾਂ ਦੇ ਨਾਲ ਕਿੰਨਾ ਪਿਆਰ, ਸੰਗਤ ਨਾਲ ਕਿੰਨਾ ਪਿਆਰ ਹੈ। ਕਰਤਾਰਪੁਰ ਨਗਰ ਵਿੱਚ ਮਹਾਰਾਜ ਜੀ ਵਾਸਾ ਰੱਖ ਰਹੇ ਨੇ, ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਦੀਆਂ, ਕੁਝ ਕੁ ਪਠਾਨ ਸਾਹਮਣੇ ਖੜੇ ਹੋਏ,
ਮਹਾਰਾਜ ਜੀ ਵੱਲ ਦੇਖ ਰਹੇ ਨੇ, ਡਰਦੇ ਰਹੇ ਨੇ, ਕੰਬ ਰਹੇ ਨੇ। ਉਹਨਾਂ ਦੇ ਵਿੱਚ ਇੱਕ ਤਕੜਾ 16-17 ਸਾਲਾਂ ਦਾ ਨੌਜਵਾਨ ਵੀ ਖੜਾ ਹੋਇਆ, ਬੜਾ ਸੁੰਦਰ ਸਰੀਰ, ਬੜਾ ਤਕੜਾ ਸਰੀਰ, ਹੋਣਹਾਰ ਦਿਸਣ ਨੂੰ ਦਿਸ ਰਿਹਾ ਵੀ ਬੜਾ ਤਕੜਾ ਬਣੂ। ਉਹ ਮਹਾਰਾਜ ਵੱਲ ਦੇਖੀ ਜਾ ਰਿਹਾ, ਮਹਾਰਾਜ ਇੱਕ ਟੱਕ ਉਹਦੇ ਵੱਲ ਦੇਖੀ ਜਾ ਰਹੇ ਨੇ। ਜਦੋਂ ਉਹ ਖੜੇ ਐਂ ਦੇਖ ਲਿਆ, ਚਿਹਰੇ ਤੋਂ ਵੀ ਇਹਨਾਂ ਮਨ 'ਚ ਕੋਈ ਡਰ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪੁੱਛੋ ਕੌਣ ਨੇ। ਪੁੱਛਿਆ ਗੁਰਸਿੱਖਾਂ ਨੇ, ਉਹਨਾਂ ਨੇ ਦੱਸਿਆ ਵੀ ਵੱਡਾ ਮੀਰ ਪਿੰਡ ਹੈ ਸਾਡਾ ਕਰਤਾਰਪੁਰ ਨਗਰ ਦੇ ਨੇੜੇ ਹੀ, ਉੱਥੋਂ ਆਏ ਹਾਂ ਮਹਾਰਾਜ ਦਰਸ਼ਨ ਕਰਨ ਆਏ ਹਾਂ, ਅਤੇ ਕੋਈ ਸਾਨੂੰ ਰੁਜ਼ਗਾਰ ਮਿਲ ਜਾਵੇ। ਕਹਿੰਦੇ ਫਿਰ ਇਹ ਤਾਂ ਦਰਵਾਜ਼ਾ ਖੁੱਲ੍ਹਾ, ਮਿਲੋ ਤੁਸੀਂ ਮਹਾਰਾਜ ਜੀ ਨੂੰ। ਉਹ ਕਹਿੰਦੇ ਐਂ ਮਿਲ ਲੈਂਦੇ ਨੇ, ਹਰ ਇੱਕ ਨੂੰ ਮਿਲ ਲੈਂਦੇ ਨੇ। ਕਹਿੰਦੇ ਬਿਲਕੁਲ, ਮਹਾਰਾਜ ਕੋਲ ਤਾਂ ਕੋਈ ਵੀ ਆ ਸਕਦਾ, ਜੇ ਤਾਂ ਰਾਵਤ ਜਾਤੇ ਉਹ ਹਟਕਾ ਨਾਹੀਂ, ਕੋਈ ਕਿਸੇ ਨੂੰ ਵੀ ਰੁਕਾਵਟ ਨਹੀਂ ਹੈ। ਆ ਕੇ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਮਹਾਰਾਜ ਜੀ ਕਹਿੰਦੇ ਹਾਂ ਭਾਈ ਕੌਣ ਹੋ ਤੁਸੀਂ, ਕੀ ਗੱਲ, ਕਿਵੇਂ ਆਏ ਹੋ? ਕਹਿੰਦੇ ਮਹਾਰਾਜ ਜੀ ਰੁਜ਼ਗਾਰ ਨਹੀਂ ਕੋਈ ਮਿਲ ਰਿਹਾ, ਭੁੱਖੇ ਮਰ ਰਹੇ ਹਾਂ, ਕੋਈ ਸਾਨੂੰ ਰੁਜ਼ਗਾਰ ਦੇਣਾ ਕਰੋ। ਅਤੇ ਅਸੀਂ ਖੇਤੀ ਨਹੀਂ ਕਰ ਸਕਦੇ, ਪਠਾਣਾਂ ਦਾ ਕੰਮ ਜਿਹੜਾ ਉਹ ਜੰਗ ਵਗੈਰਾ ਕਰਨੇ, ਨਾ ਖੇਤੀ ਕਰ ਸਕਦੇ ਹਾਂ, ਨਾ ਕੋਈ ਵਣਜ ਵਿਵਹਾਰ ਕਰ ਸਕਦੇ ਹਾਂ, ਨਾ ਕੋਈ ਦੁਕਾਨਦਾਰੀ ਦਾ ਕੰਮ। ਹਾਂ ਜੰਗ ਵਗੈਰਾ ਸਾਨੂੰ ਪਤਾ ਲੱਗਿਆ ਵੀ ਤੁਸੀਂ ਸੂਰਮੇ ਭਰਤੀ ਕਰਨੇ ਸ਼ੁਰੂ ਕੀਤੇ ਨੇ। ਅਤੇ ਮਹਾਰਾਜ ਜੀ ਕਹਿੰਦੇ ਆਹ ਜਿਹੜਾ ਨੌਜਵਾਨ ਇਹ ਕੌਣ ਹੈ? ਉਹਨਾਂ ਪਠਾਣਾਂ 'ਚੋਂ ਇੱਕ ਕਹਿਣ ਲੱਗਿਆ, ਕਹਿੰਦਾ ਮਹਾਰਾਜ ਜੀ ਇਹ ਮੇਰੀ ਭੈਣ ਦਾ ਪੁੱਤਰ ਹੈ, ਉਹ ਪਿੰਡ ਮੈਨੂੰ ਵਿਸਰ ਗਿਆ, ਫਲਾਣੇ ਪਿੰਡ ਮੇਰੀ ਭੈਣ ਵਿਆਹੀ ਹੋਈ ਸੀ, ਅਤੇ ਇਹ ਪੁੱਤਰ ਜਨਮਿਆ ਥੋੜ੍ਹੇ ਸਮੇਂ ਤੋਂ ਬਾਅਦ ਹੀ ਮਾਂ ਵੀ ਚੜ੍ਹਾਈ ਕਰ ਗਈ ਔਰ ਪਿਓ ਵੀ ਚੜ੍ਹਾਈ ਕਰ ਗਿਆ, ਮਹਾਰਾਜ ਜੀ ਯਤੀਮ ਹੋ ਗਿਆ, ਮੈਂ ਇਹਨੂੰ ਇੱਥੇ ਆਪਣੇ ਪਿੰਡ ਲੈ ਆਪਣੇ ਭਾਣਜੇ ਨੂੰ ਮੈਂ ਪਾਲਣਾ ਕੀਤਾ ਮਹਾਰਾਜ ਜੀ, ਅਤੇ ਹੁਣ ਇਹ ਵੀ ਜਵਾਨ ਹੋ ਗਿਆ, ਇਹ ਵੀ ਆਇਆ ਵੀ ਮੈਨੂੰ ਕੋਈ ਨਾ ਕੋਈ ਰੁਜ਼ਗਾਰ ਮਿਲ ਜਾਵੇ। ਮਹਾਰਾਜ ਜੀ ਨੇ ਉਹ ਜਿੰਨੇ ਪਠਾਣ ਸਨ ਸਾਰਿਆਂ ਨੂੰ ਨੌਕਰ ਰੱਖ ਲਿਆ, ਪਰ ਇਹ ਜਿਹੜਾ ਪਠਾਣ ਸੀ, ਕਿਆ ਨਾਮ ਹੈ ਭਾਈ ਤੇਰਾ? ਕਹਿੰਦੇ ਜੀ ਇਹਦਾ ਨਾਮ ਇਹਦੇ ਮਾਂ ਪਿਓ ਨੇ ਪੈਂਦੇ ਖਾਂ ਰੱਖਿਆ ਹੈ, ਪੈਂਦੇ ਖਾਂ ਨਾਮ ਰੱਖਿਆ। ਮਹਾਰਾਜ ਜੀ ਕਹਿੰਦੇ ਠੀਕ ਹੈ। ਉਸ ਸਮੇਂ ਰੁਪਈਏ ਦੀ ਕੀਮਤ ਬਹੁਤ ਹੁੰਦੀ ਸੀ, ਕੋਈ 4 ਆਨੇ 'ਤੇ ਨੌਕਰੀ ਸੀ, ਕਿਸੇ ਦੀ 50 ਪੈਸੇ ਸੀ ਵੱਧ ਤੋਂ ਵੱਧ, ਪਰ ਇਹਨੂੰ ਮਹਾਰਾਜ ਜੀ ਨੇ ਹਲੇ ਹੈ ਟ੍ਰੇਨਿੰਗ ਹੋਣੀ, ਹਰੇ ਰੰਗਰੋਟ ਹੈ ਹਲੇ, ਅਤੇ ਸਾਧ ਸੰਗਤ ਇਹਦੀ ਸੇਵਾ ਕਰਨੀ ਪੈਣੀ ਹੈ, ਪਰ ਪਹਿਲਾਂ ਤੋਂ ਹੀ 5 ਰੁਪਈਏ ਦਰਮਾਹਾ ਰੱਖ ਲਿਆ ਮਹਾਰਾਜ ਜੀ ਨੇ, 5 ਰੁਪਈਏ ਦੀ ਨੌਕਰੀ ਕਰ ਦਿੱਤੀ। ਅਤੇ ਇਸ ਨੂੰ 2 ਮੱਝਾਂ ਮਹਾਰਾਜ ਨੇ ਇਕੱਲੇ ਨੂੰ ਲੈ ਵੀ ਤੂੰ 2 ਮੱਝਾਂ ਦਾ ਦੁੱਧ ਪੀਣਾ ਤਾਂ ਇਕੱਲੇ ਨੇ ਪੀਣਾ, ਗੁਰਸਿੱਖਾਂ ਦੀ ਡਿਊਟੀ ਲਾ ਦਿੱਤੀ 2 ਗੁਰਸਿੱਖੇ ਦੀ ਸੇਵਾ ਕਰਨ ਵਾਸਤੇ, ਵੀ ਸੁੱਕੇ ਮੇਵੇ ਪਾ ਕਰਕੇ, ਬਦਾਮ ਪਾ ਕਰਕੇ ਇਹਨੂੰ ਛਕਾਉਣਾ। ਇੱਕ ਦਿਨ ਮਹਾਰਾਜ ਜੀ ਨੇ ਆਪ ਕੋਲੇ ਬੈਠ ਕੇ ਛਕਾਇਆ, ਦੇਖਿਆ 2-3-4 ਜਾਣਿਆਂ ਦਾ ਇਕੱਲੇ ਹੀ ਛੱਕ ਗਿਆ। ਮਹਾਰਾਜ ਜੀ ਕਹਿੰਦੇ ਸ਼ਾਬਾਸ਼ ਬੇਟਾ, ਅਤੇ ਬੜੀ ਉਹਦੀ ਸਾਧ ਸੰਗਤ ਪਰਵਰਿਸ਼ ਹੋ ਰਹੀ ਹੈ, ਪਲਦਾ ਜਾ ਰਿਹਾ, ਬੜਾ ਤਕੜਾ ਹੋ ਗਿਆ। ਸ਼ਸਤਰ ਵਿੱਦਿਆ, ਸ਼ਾਸਤਰ ਵਿੱਦਿਆ ਦੋਨੋਂ ਸਿਖਾਉਣੀਆਂ ਸ਼ੁਰੂ ਕੀਤੀਆਂ। ਫਿਰ ਮਹਾਰਾਜ ਜੀ ਘੋਲ ਕਰਾਇਆ ਕਰਦੇ ਸੀ ਸਿੰਘਾਂ ਦੇ, ਗੁਰਸਿੱਖਾਂ ਦੇ, ਸਿੰਘ ਦੀ ਪਦਵੀ 10ਵੇਂ ਪਾਤਸ਼ਾਹ ਮਹਾਰਾਜ ਜੀ ਨੇ ਗੁਰਸਿੱਖਾਂ ਦੇ ਘੋਲ ਕਰਾਉਣੇ, ਪਰ ਇਹ ਪੈਂਦੇ ਖਾਣੇ ਸਾਰਿਆਂ ਨੂੰ, ਜਿਹੜਾ ਵੀ ਇਹਦੇ ਨਾਲ ਘੋਲਿਆ ਕਰੇ ਸਾਰਿਆਂ ਨੂੰ ਢਾਹ ਲਿਆ ਕਰੇ, ਅਤੇ ਸਾਰਿਆਂ ਨੂੰ ਜਦੋਂ ਇਹਨੇ ਢਾਹ ਲੈਣਾ, ਫਿਰ ਮਹਾਰਾਜ ਜੀ ਘੁਲਦੇ ਸੀ ਇਹਦੇ ਨਾਲ। ਚਲੋ ਮਹਾਰਾਜ ਜੀ ਨੇ ਹੁਣ ਕਿਹਨੇ ਢਾਉਣਾ ਸਾਧ ਸੰਗਤ, ਉਹ ਤਾਂ ਰੱਬ ਆਪ ਸੀ, ਬੜਾ ਤਕੜਾ ਸਰੀਰ ਸੀ ਸਤਿਗੁਰੂ ਮਹਾਰਾਜ ਜੀ ਦਾ, ਪਰ ਮਹਾਰਾਜ ਜੀ ਨੇ ਆਪ ਇਹਦੇ ਨਾਲ ਘੋਲਿਆ ਕਰਨਾ, ਆਪਦੇ ਆਪ ਇਹਦੇ ਨਾਲ 2 ਹੱਥ ਕਰਨੇ, ਹੌਲੀ ਹੌਲੀ ਪਲਦਿਆਂ ਪਲਦਿਆਂ ਬੜਾ ਤਕੜਾ ਹੋ ਗਿਆ। ਤੋ ਸਾਧ ਸੰਗਤ ਜਦੋਂ ਤਕੜਾ ਹੋ ਗਿਆ, ਸਤਿਗੁਰੂ ਮਹਾਰਾਜ ਜੀ ਬੜਾ ਪਿਆਰ ਕਰਦੇ ਨੇ, ਵਧੀਆ ਤੋਂ ਵਧੀਆ ਚੀਜ਼ ਜਿਹੜੀ ਆਉਂਦੀ ਹੈ ਉਹ ਵੀ ਇਹਨੂੰ ਲਿਆ ਕਰਕੇ ਦਿੰਦੇ ਨੇ, ਕੋਈ ਵਸਤਰ ਵਧੀਆ ਲੈ ਕੇ ਆਉਂਦਾ ਉਹ ਵੀ ਇਹਨੂੰ ਦਿੰਦੇ ਨੇ, ਅਤੇ ਕੋਈ ਖਾਣ ਵਾਸਤੇ ਵਧੀਆ ਵਧੀਆ ਚੀਜ਼ਾਂ ਆਉਂਦੀਆਂ ਨੇ ਉਹ ਵੀ ਇਹਨੂੰ ਦਿੰਦੇ ਨੇ। ਇੱਕ ਦਿਨ ਸਮਾਂ ਆ ਗਿਆ, ਮਹਾਰਾਜ ਜੀ ਨੇ ਇਹਦੀ ਫਿਰ ਸ਼ਾਦੀ ਕਰ ਦਿੱਤੀ।
ਜਦੋਂ ਸ਼ਾਦੀ ਕਰ ਦਿੱਤੀ ਪਹਿਲਾਂ ਮਹਾਰਾਜ ਜੀ ਕੋਲੇ ਰਹਿੰਦਾ ਸੀ, ਫਿਰ ਮਹਾਰਾਜ ਜੀ ਕਹਿੰਦੇ ਐਂ ਕਰ ਜਦੋਂ ਲੋੜ ਹੋ ਤੈਨੂੰ ਬੁਲਾ ਲਿਆ ਕਰਾਂਗੇ, ਤੂੰ ਵੱਡੇ ਮੀਰ ਆਪਣੇ ਪਿੰਡ ਹੀ ਰਹਿਣਾ ਕਰ। ਉੱਥੇ ਰਹਿ ਰਿਹਾ ਹੈ, ਆਪਣੇ ਪਿੰਡ ਰਹਿ ਰਿਹਾ ਹੈ। ਇੱਕ ਜੰਗ ਵਿੱਚ ਵੀ ਇਹਨੇ ਚੰਗਾ ਹਿੱਸਾ ਲੈਣਾ ਕੀਤਾ, ਬੜਾ ਤਕੜੇ ਜੌਹਰ ਹੱਥ ਦਿਖਾਉਣੇ ਕੀਤੇ ਸਾਧ ਸੰਗਤ ਜੀ, ਦੁਸ਼ਮਣਾਂ ਨੂੰ ਦੇ ਦੰਦ ਖੱਟੇ ਕੀਤੇ। ਉਹ ਜੰਗ ਦੇ ਵਿੱਚ ਇਹਦੇ ਮਨ ਵਿੱਚ ਹੁਣ ਥੋੜ੍ਹਾ ਥੋੜ੍ਹਾ ਹੰਕਾਰ ਦਾ ਬੀਜ ਪੈਣਾ ਸ਼ੁਰੂ ਹੋ ਗਿਆ। ਭਾਈ ਗੁਰਦਾਸ ਜੀ ਅਨੁਸਾਰ ਇੱਥੇ ਕਿ ਮੈਂ ਬੇਨਤੀ ਕਰ ਜਾਵਾਂ। ਭਾਈ ਗੁਰਦਾਸ ਜੀ ਕਹਿੰਦੇ ਨੇ, ਭਲਿਆ ਆਪਣੀ ਬਣਤਰ ਦੇਖ, ਵਾਹਿਗੁਰੂ ਪਰਮੇਸ਼ਰ ਨੇ ਰਕਤ ਬਿੰਦ ਕਰ ਨਿਮਿਆ, ਚਿੱਤਰ ਚਲਿੱਤਰ ਵਿਚਿੱਤਰ ਬਣਾਇਆ। ਆਪਣੇ ਆਪ ਨੂੰ ਕਹਿ ਰਿਹਾ ਮੈਂ ਬਹੁਤ ਵਧੀਆ ਬਣ, ਮੇਰਾ ਬੜਾ ਸੁੰਦਰ ਸਰੀਰ ਹੈ, ਮੈਂ ਬੜਾ ਤਕੜਾ ਜੀ, ਮੇਰੇ ਕੋਲ ਇੰਨੀ ਮਾਇਆ, ਇੰਨੀ ਜਾਇਦਾਦ, ਇੰਨੇ ਚਾਰ ਭਰਾ ਮੇਰੇ ਨਾਲ ਤੁਰਦੇ ਨੇ ਦੁਨੀਆਂ 'ਤੇ, ਮੇਰਾ ਨਾਮ ਚੱਲਦਾ ਹੈ। ਪਰ ਭਲਿਆ ਉਹ ਦੇਖ, ਵਾਹਿਗੁਰੂ ਪਰਮੇਸ਼ਰ ਜੀ ਨੇ ਤੈਨੂੰ ਕਿਰਪਾ, ਤੇਰੇ 'ਤੇ ਕਿਰਪਾ ਕੀਤੀ, ਜਿਹਨੇ ਬਖਸ਼ਿਸ਼ ਕੀਤੀ ਹੈ। ਪਟਿਆਲੇ ਵਾਲਾ ਰਾਜਾ ਥੋੜ੍ਹਾ ਜਿਹਾ ਉਹ ਅਹੰਕਾਰ ਦੀ ਬੋਝ ਹੀ ਦੇਖੀ। ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਆਪਣੇ ਮਸਤੂਆਣਾ ਸਾਹਿਬ ਵਾਲੇ, ਉਹ ਕਹਿੰਦੇ ਰਾਜਿਆ ਵਾਲਾ ਹੀ ਮਾਣ ਜਿਹਾ ਕਰੀ ਜਾ ਰਿਹਾ, ਯਾਦ ਕਰ ਉਹ ਤੁਹਾਡੇ ਵੱਡੇ ਵਡੇਰੇ ਸਾਡੇ ਬਾਪੂ ਦੇ ਕੋਲੇ, ਕਿਹੜਾ ਬਾਪੂ, ਆ ਸੱਤਵੀਂ ਜੋਤ ਗੁਰੂ ਹਰ ਰਾਏ ਮਹਾਰਾਜ ਜੀ ਦੇ ਕੋਲੇ। ਕਹਿੰਦੇ ਉਸ ਸਮੇਂ ਆਏ ਸੀ ਤੇਰੇ ਵੱਡੇ ਵਡੇਰੇ, ਕਹਿੰਦੇ ਢਿੱਡ ਬਜਾ ਬਜਾ ਕੇ ਰਾਜ ਲਿਆ ਉਹਨਾਂ ਨੇ, ਢਿੱਡ ਬਜਾ ਬਜਾ ਕੇ। ਸੰਖੇਪ ਵਿੱਚ ਬੇਨਤੀ ਕਰਕੇ ਜਾਵਾਂ, ਗੁਰੂ ਹਰ ਰਾਏ ਮਹਾਰਾਜ ਜੀ ਮਹਾਰਾਜ ਕੇ ਨਗਰ ਵਿੱਚ ਪਹੁੰਚੇ ਅਤੇ ਉੱਥੇ ਫਿਰ ਕਾਲਾ ਸੀ ਉਹਦਾ ਨਾਮ, ਕਾਲੇ ਨੇ ਇੱਕ ਆਪਣੇ ਭਤੀਜੇ ਨੂੰ ਮੋਢੇ 'ਤੇ ਬਿਠਾਇਆ, ਇੱਕ ਨੂੰ ਉਂਗਲੀ ਫੜਾਈ, ਜਿਹਦੇ ਮਾਂ ਪਿਓ ਚੜ੍ਹਾਈ ਕਰ ਚੁੱਕੇ ਸੀ, ਕਾਲੇ ਦੇ ਭਰਾ ਹਰ ਭਰਜਾਈ ਚੜ੍ਹਾਈ ਕਰ ਚੁੱਕੇ ਸੀ। ਇਹ ਦੋ ਭਤੀਜੇ ਨੇ, ਦੋਨਾਂ ਨੂੰ ਮੋਢਿਆਂ 'ਤੇ, ਇੱਕ ਨੂੰ ਮੋਢੇ 'ਤੇ ਬਿਠਾਇਆ, ਇੱਕ ਨੂੰ ਉਂਗਲੀ ਫੜਾਈ। ਮਹਾਰਾਜ ਦੇ ਚਰਨਾਂ 'ਚ ਪਹੁੰਚੇ, ਦੋਨੇ ਹੀ ਢਿੱਡ ਬਜਾ ਰਹੇ ਨੇ, ਐਂ ਨੰਗੇ ਨੇ, ਢਿੱਡ ਬਜਾ ਰਹੇ ਨੇ। ਮਹਾਰਾਜ ਜੀ ਕਹਿੰਦੇ ਕਾਲਿਆ ਇਹ ਕੌਣ ਨੇ, ਕਹਿੰਦਾ ਮਹਾਰਾਜ ਭਤੀਜੇ ਨੇ। ਮਹਾਰਾਜ ਕਹਿੰਦੇ ਆਹ ਕੀ ਕਰਦੇ ਨੇ, ਢਿੱਡ ਕਾਹਤੋਂ ਵਜਾ ਰਹੇ ਨੇ, ਕਹਿੰਦੇ ਮਹਾਰਾਜ ਢਿੱਡੋਂ ਭੁੱਖੇ ਨੇ ਵਿਚਾਰੇ, ਇਹ ਤੁਹਾਡੇ ਕੋਲੋਂ ਕੁਝ ਮੰਗ ਰਹੇ ਨੇ। ਮਹਾਰਾਜ ਜੀ ਕਹਿੰਦੇ ਉਹ ਢਿੱਡੋਂ ਭੁੱਖੇ, ਇਹਨਾਂ ਨੇ ਤਾਂ ਪਤਾ ਨਹੀਂ ਕਿੰਨਿਆਂ ਕੁ ਨੂੰ ਰਜਾਉਣਾ, ਇਹਨਾਂ ਦੇ ਘੋੜੇ ਤਾਂ ਉਹ ਜਮਨਾ ਤੱਕ ਪਾਣੀ ਪੀਆ ਕਰਨਗੇ, ਇਹ ਤੇ ਨਾਭੇ ਪਟਿਆਲੇ ਦੇ ਰਾਜੇ ਬਣਨਗੇ। ਬਖਸ਼ਿਸ਼ ਹੋ ਘਰੇ ਗਿਆ, ਘਰ ਵਾਲੀ ਨੂੰ ਪਤਾ ਲੱਗਿਆ, ਉਹ ਲੜ ਪਈ ਕਾਲੇ ਦੇ ਘਰ ਵਾਲੀ, ਕਹਿੰਦੀ ਆਹ ਬਗਾਨਿਆਂ ਨੂੰ ਰਾਜ ਲਿਆ ਕੇ ਦੇ ਦਿੱਤਾ, ਤੇਰੇ ਆਪਣੇ ਇਹਨਾਂ ਦੀ ਸ਼ਾਨੀ ਭਰਨਗੇ, ਇਹ ਤੂੰ ਕੀ ਕੀਤਾ। ਉਹ ਕਹਿੰਦਾ ਲੈ ਇਹਨਾਂ ਨੂੰ ਵੀ ਲੈ ਜਾਂਦਾ, ਉਹਨਾਂ ਨੂੰ ਵੀ ਉਹੀ ਕੁਛ ਉਹਨਾਂ ਨੂੰ ਕੀਤਾ, ਦੋਨੋਂ ਹੀ ਆਪਣੇ ਪੁੱਤ ਲੈ ਗਿਆ। ਮਹਾਰਾਜ ਜੀ ਕਹਿੰਦੇ ਇਹ ਕੌਣ ਨੇ, ਕਹਿੰਦਾ ਮਹਾਰਾਜ ਇਹ ਮੇਰੇ ਪੁੱਤ ਨੇ, ਇਹ ਢਿੱਡ ਕਾਹਤੋਂ ਵਜਾਉਂਦੇ ਨੇ, ਕਹਿੰਦਾ ਮਹਾਰਾਜ ਜੀ ਭੁੱਖੇ ਨੇ। ਮਹਾਰਾਜ ਜੀ ਕਹਿੰਦੇ ਉਹ ਸਮਾਂ ਤਾਂ ਭਲਿਆ ਗਿਆ ਚੱਲਿਆ, ਰਾਜੇ ਤਾਂ ਉਹੀ ਬਣਨਗੇ, ਪਰ ਇਹ ਆਪਣੀ ਵਾਹੀ ਆਪ ਕਰਨਗੇ, ਇਹਨਾਂ ਨੂੰ ਕੋਈ ਹਾਲਾ ਨਹੀਂ ਭਰਨਾ ਪਊਗਾ, ਬੜੀ ਜਾਇਦਾਦ ਦੇ ਮਾਲਕ ਹੋਣਗੇ ਉਹ ਕਾਲਿਆ। ਉਹ ਰਾਜ ਭਾਗ ਫਿਰ ਪਟਿਆਲੇ ਦਾ ਰਾਜ, ਨਾਭੇ ਦੀਆਂ ਰਿਆਸਤਾਂ, ਸਾਧ ਸੰਗਤ, ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਕਹਿੰਦੇ ਹੋਏ ਬੜੇ ਆਫਰੇ ਫਿਰਦੇ ਹੋ, ਭਲੇ ਹੋ ਇਹ ਸਾਡੇ ਵੱਡੇ ਵਡੇਰਿਆਂ ਨੇ। ਉਹ ਦਿਨ ਨੂੰ ਯਾਦ ਕਰ ਜਦ ਪੇਟ ਵਜਾਉਂਦੇ ਸੀ, ਬਈ ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ, ਪੇਟ ਵਜਾਉਂਦੇ ਸੀ ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ, ਪੇਟ ਵਜਾਉਂਦੇ ਸੀ ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ, ਪੇਟ ਵਜਾਉਂਦੇ ਸੀ ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ। ਪੇਟ ਵਜਾਉਂਦੇ ਸੀ ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ, ਪੇਟ ਵਜਾਉਂਦੇ ਸੀ ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ, ਬਈ ਜਦ ਪੇਟ ਵਜਾਉਂਦੇ ਸੀ
ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ ਤੇ ਜੀ, ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ ਹਾਂਜੀ, ਉਹ ਦਿਨ ਭੁੱਲ ਗਏ, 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 ਉਹ ਦਿਨ ਭੁੱਲ ਗਏ ਪੇਟ ਵਜਾਉਂਦੇ ਸੀ ਬਈ, ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ ਪੇਟ ਵਜਾਉਂਦੇ ਸੀ, ਜਦ ਪੇਟ ਵਜਾਉਂਦੇ ਸੀ ਭੁੱਲ ਗਏ, ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ, ਉਹ ਦਿਨ ਭੁੱਲ ਗਏ ਮਹਾਂਪੁਰਖ ਕਹਿ ਰਹੇ ਭੱਲਿਆ ਉਹ ਦਿਨਾਂ ਨੂੰ ਯਾਦ ਕਰੋ। ਮਹਾਰਾਜ ਨੇ ਕਿਰਪਾ ਕੀਤੀ, ਭਾਈ ਗੁਰਦਾਸ ਜੀ ਕਹਿ ਰਹੇ ਨੇ, ਕਹਿੰਦੇ ਆਪਣੇ ਆਪ ਨੂੰ ਵੱਡਾ ਲੈ ਲੋਰਡ ਸਮਝਦਾ ਭੁੱਲ ਗਿਆ ਵਾਹਿਗੁਰੂ ਪਰਮੇਸ਼ਰ ਨੂੰ। ਰਕਤ ਬਿੰਦ ਕਰ ਨਿਮਿਆ ਮਾਂ ਕੀ ਰਕਤ, ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਆਕਾਰ, ਪੁੱਤਰੀ ਤੇਰੀ ਬਿੰਦ ਕਰ ਥਾਟੀ। ਪੁੱਤਰੀ ਦਾ ਭਾਵ ਪੁੱਤਰੀ ਧੀ ਨੂੰ ਕਹਿੰਦੇ ਆ, ਧੀ ਦਾ ਮਤਲਬ ਨੀ ਇੱਥੇ, ਇੱਥੇ ਪੁੱਤਰੀ ਕਹਿੰਦੇ ਨੇ ਆ ਸਰੀਰ ਪੁਤਲੀ ਜਿਹੜੀ ਹੈ ਇਹ ਵਿਧੀ ਦੇ ਨਾਲ ਬਣਾਈ ਗਈ ਹੈ। ਇਹਦੀ ਬਣਤਰ ਕਿਆ ਹੈ, ਮਾਂ ਦੇ ਪੇਟ ਦੇ ਵਿੱਚ ਉੱਥੇ ਜਠਰਾ ਅਗਨ ਦਿਨ ਰਾਤ ਉਹ ਗੰਦਗੀ ਦੇ ਵਿੱਚ ਉੱਥੇ ਤੇਰੀ ਬਣਤਰ ਹੋਈ। ਜੀਉ ਪਾਏ ਤਨ ਸਾਜ ਸੁਹਾਇਆ, ਸੋਹਣਾ ਸਰੀਰ ਐਨ ਬਣਾ ਕਰਕੇ ਉਹਦੇ ਵਿੱਚ ਫਿਰ ਜੀਉ ਪਾਏ ਜੀਵ ਆਤਮਾ ਉਹਦੇ ਵਿੱਚ ਪ੍ਰਵੇਸ਼ ਕਰ ਗਈ। ਵਾਹਿਗੁਰੂ ਪਰਮੇਸ਼ਰ ਨੇ ਕਿਰਪਾ ਕੀਤੀ ਭਲਿਆ। ਤੇਰੇ ਵਰਗੇ ਡਾਕਟਰਾਂ ਨੂੰ ਪੁੱਛ ਕੇ ਦੇਖੋ, ਉਹ ਦੱਸਦੇ ਨੇ ਲੱਖਾਂ ਸ਼ੈੱਲ ਹੋਰ ਜਿਹੜੇ ਸੀ ਉਹ ਮਾਂ ਦੇ ਪੇਟ ਦੇ ਜਠਰ ਅਗਨੀ ਦੇ ਨਾਲ ਸੜ ਕੇ ਖਤਮ ਹੋ ਗਏ, ਉਹਨਾਂ ਦੇ ਨਾਲ ਵੱਡਿਆ ਬਣਿਆ ਫਿਰਦਾ ਤੂੰ ਵੀ ਸੜ ਸਕਦਾ ਸੀ। ਜੀਉ ਪਾਏ ਤਨ ਸਾਜਿਆ, ਗਰਭ ਕੁੰਡ ਵਿੱਚ ਰੱਖਿਆ ਜੀਉ ਪਾਏ ਤਨ ਸਾਜ ਸਹਾਇਆ, ਮੂੰਹ ਕੰਨੀ ਦੇ ਅੱਖ ਨੱਕ। ਹੁਣ ਇਹਨਾਂ ਦੀ ਕੀਮਤ ਕਿਆ ਪੈਂਦੀ ਹੈ, ਉਦੋਂ ਪੈਂਦੀ ਹੈ ਜਦੋਂ ਸਾਧ ਡਾਕਟਰ ਕਹਿੰਦੇ ਨੇ ਵੀ ਹੁਣ ਐਨਕ ਲੱਗੂਗੀ। ਚੱਲਦੇ ਚੱਲਦੇ ਦੇਖਿਆ 7 ਨੰਬਰ ਤੱਕ ਐਨਕ ਚਲੀ ਜਾਂਦੀ, ਮੋਟੇ ਮੋਟੇ ਸ਼ੀਸ਼ੇ ਉਹਨਾਂ 'ਚ ਅੱਖਾਂ ਇਹ ਲੱਗਦੀਆਂ ਨੇ, ਵੱਡੇ ਵੱਡੇ ਡੇਲੇ ਸਾਧ ਸੰਗਤ ਜਿਵੇਂ ਝੋਟੇ ਦੀਆਂ ਅੱਖਾਂ ਆਉਂਦੀਆਂ ਨੇ ਇਹੋ ਜਿਹੀਆਂ ਮੋਟੇ ਸ਼ੀਸ਼ਿਆਂ 'ਚ। ਭਲਾ ਉਹ ਉਦੋਂ ਫਿਰ ਕੀਮਤ ਜਦੋਂ ਡਾਕਟਰ ਕਹਿੰਦੇ ਨੇ ਅੰਦਰੋਂ ਨਾੜੀਆਂ ਬੰਦ ਹੋ ਗਈਆਂ ਹੁਣ ਨਹੀਂ ਇਹਦੀ ਨਿਗਾਹ ਬਣਨੀ, ਫਿਰ ਪਤਾ ਲੱਗਦਾ ਵੀ ਹਾਂ ਵਾਹਿਗੁਰੂ ਇਹ ਤੇਰੀ ਅਮੋਲਕ ਦਾਤ ਹੈ। ਜਦੋਂ ਅਚਾਨਕ ਸੁਣਨ ਤੋਂ ਬੰਦ ਹੋ ਜਾਵੇ, ਕੰਨ ਬੰਦ ਹੋ ਜਾਣ, ਫਿਰ ਪਤਾ ਲੱਗਦਾ ਕੀਮਤ ਦਾ। ਆ ਗੋਡੇ ਸਾਧ ਸੰਗਤ ਇੱਕ ਬਜ਼ੁਰਗ ਕੋਲੇ ਮੈਂ ਗਿਆ, ਉਹ ਮੰਜੇ 'ਤੇ ਬੈਠਾ ਹੋਇਆ, ਮੈਂ ਬਾਬਾ ਜੀ ਤੁਰਦੇ ਨਹੀਂ, ਕਹਿੰਦੇ ਬਾਬਾ ਜੀ ਕਿਆ ਦੱਸਾਂ ਗੋਡੇ ਨਵੇਂ ਪਵਾਏ ਸੀ, 2 ਗੋਡਿਆਂ 'ਤੇ 7 ਲੱਖ ਰੁਪਈਆ ਲੱਗਿਆ, ਅੱਜ ਤੁਰਿਆ ਫਿਰ ਨਹੀਂ ਜਾ ਰਿਹਾ, ਚੱਲਦੇ ਫਿਰ ਨਹੀਂ। ਫਿਰ ਕੀਮਤ ਦਾ ਪਤਾ ਲੱਗਦਾ ਹੈ। ਇੱਕ ਨੌਜਵਾਨ ਕੋਈ ਮਹਾਂਪੁਰਖਾਂ ਨੂੰ ਕਹਿੰਦਾ, ਬਾਬਾ ਜੀ ਤੁਸੀਂ ਵਡਿਆਈ ਕਰੀ ਜਾਂਦੇ ਹੋ ਰੱਬ ਦੀ, ਰੱਬ ਬੜਾ ਉਹ ਜੀ ਦਿਆਲੂ ਹੈ, ਉਹ ਬੜਾ ਕਿਰਪਾਲੂ ਹੈ, ਉਹ ਕਰੀਮ ਹੈ, ਉਹ ਸਾਰਿਆਂ ਨੂੰ ਪਾਲਦਾ, ਅਤੇ ਮੇਰੇ ਨਾਲ ਤਾਂ ਪਤਾ ਨਹੀਂ ਕਿਹੜੇ ਜਨਮਾਂ ਦਾ ਵੈਰ ਲੈ ਲਿਆ। ਉਹ ਕਹਿੰਦੇ ਐਂ ਨਹੀਂ ਕਹਿੰਦਾ ਹੁੰਦਾ ਰੱਬ ਨੂੰ, ਨਾ ਕਹਿੰਦੇ ਮੇਰੇ ਨਾਲ ਤਾਂ ਵੈਰ ਹੀ ਲਿਆ ਕੋਈ, ਮੈਨੂੰ ਤਾਂ ਕੁਝ ਵੀ ਨਹੀਂ ਦਿੱਤਾ ਉਹਨੇ। ਉਹ ਕਹਿੰਦੇ ਨਾ ਬਹੁਤ ਕੁਝ ਦਿੱਤਾ। ਕਹਿੰਦਾ ਮਹਾਰਾਜ ਰਾਤ ਨੂੰ ਰੋਟੀ ਖਾ ਲਈ, ਸਵੇਰ ਨੂੰ ਫਿਕਰ ਹੈ, ਸਵੇਰ ਨੂੰ ਖਾ ਲਈ, ਸ਼ਾਮ ਨੂੰ ਐਨੀ ਰਹਿਣ ਨੂੰ ਮੇਰੇ ਕੋਲ ਕੋਈ ਚੰਗਾ ਘਰ ਮਕਾਨ ਨਹੀਂ,
ਤੇ ਹੋਰ ਨਾ ਮੇਰੇ ਕੋਲੇ ਤਾਂ ਮੋਟਰਸਾਈਕਲ ਤਾਂ ਕੀ, ਸਾਈਕਲ ਵੀ ਨਹੀਂ, ਪਾਉਣ ਨੂੰ ਚੰਗੇ ਕੱਪੜੇ ਨਹੀਂ, ਕੁਝ ਵੀ ਨਹੀਂ। ਮੈਨੂੰ ਕਿਹਾ ਦਿੱਤਾ ਰੱਬ ਨੇ, ਉਹ ਕਹਿੰਦੇ ਬਹੁਤ ਕੁਝ ਦਿੱਤਾ। ਕਹਿੰਦਾ ਜੀ ਨਾ ਕੁਝ ਨਹੀਂ ਦਿੱਤਾ, ਤਲਾਸ਼ੀ ਲੈ ਲਓ ਘਰ ਦੀ। ਕਹਿੰਦੇ ਬਾਅਦ 'ਚ ਤਲਾਸ਼ੀ ਲਵਾਂਗੇ, ਆ ਮੇਰੇ ਨਾਲ ਚੱਲ। ਕਹਿੰਦੇ ਚਲੋ ਲੈ ਚੱਲੋ। ਸੁਣਿਆ ਵੀ ਸੰਤਾਂ ਕੋਲੇ ਕੋਈ ਰਸਾਇਣ ਹੁੰਦੀ ਹੈ, ਕੋਈ ਬੱਟੀ ਹੁੰਦੀ ਹੈ, ਉਹ ਕਿਰਪਾ ਕਰ ਦਿੰਦੇ ਨੇ, ਦੇ ਦਿਓ ਰਸਾਇਣ ਮੈਨੂੰ, ਉਹ ਜਿਹੜੀ ਲੋਹੇ ਨੂੰ ਲਾਵਾਂ ਸੋਨਾ ਬਣ ਜਾਵੇ। ਕਹਿੰਦੇ ਆ ਜਾ ਦਿੰਦੇ ਹਾਂ। ਹੋਸਪਿਟਲ ਲੈ ਕੇ ਦਯਾਨੰਦ ਦੇ ਵਿੱਚ ਅੰਦਰ ਜਦੋਂ ਵੜਨ ਲੱਗੇ, ਕਹਿੰਦੇ ਬਾਬਾ ਜੀ ਮੈਂ ਕੋਈ ਮਰੀਜ਼ ਥੋੜੋ ਹਾਂ, ਮੈਨੂੰ ਬੁਖਾਰ ਥੋੜੋ ਹੈ, ਕੋਈ ਤਕਲੀਫ਼ ਨਹੀਂ, ਮੈਨੂੰ ਹੋਸਪਿਟਲ ਕਾਹਤੋਂ ਲੈ ਕੇ ਚੱਲੇ ਹੋ? ਫਿਰ ਸੋਚਿਆ ਵੀ ਚਲੋ ਕੋਈ ਮਰੀਜ਼ ਉਹਦੀ ਖਬਰ ਲੈਣ ਆਏ ਹੋਣਗੇ, ਚਲੇ ਚੱਲਦੇ ਹਾਂ। ਵੱਡੇ ਡਾਕਟਰ ਸਾਹਿਬ ਕੋਲੇ ਗਏ, ਉਹਨੇ ਹੱਥ ਜੋੜੇ ਵੱਡੇ ਡਾਕਟਰ ਸਾਹਿਬ ਨੇ, ਆਓ ਮਹਾਂਪੁਰਖ ਬੈਠ ਗਏ। ਕਹਿੰਦੇ ਡਾਕਟਰ ਸਾਹਿਬ ਜੇ ਪੱਲਾ ਗੁਰਦਾ ਦੇਣਾ ਹੋਵੇ ਕਿੰਨੇ ਕੁ ਪੈਸੇ ਦੇ ਦੇਵਾਂ ਗੁਰਦੇ ਦੇ? ਕਹਿੰਦੇ ਬਾਬਾ ਜੀ ਇੱਕ ਗੁਰਦੇ ਦੇ 4 ਲੱਖ ਰੁਪਈਆ। ਕਹਿੰਦੇ ਆਹ ਨੌਜਵਾਨ ਸਾਡੇ ਨਾਲ ਆਇਆ, ਜਾਓ ਇਹਨੂੰ ਲੈ ਜਾਓ ਤਾਂ ਗੁਰਦਾ ਕੱਢ ਲਓ। ਕਹਿੰਦਾ ਬਾਬਾ ਜੀ ਮੈਂ ਗੁਰਦਾ ਤੋੜੋ ਦੇਣਾ ਆ, ਮੈਂ ਤਾਂ ਕੋਈ ਰਸਾਇਣ ਦਿਓ ਮੈਨੂੰ, ਕੋਈ ਮਾਇਆ ਮੂਇਆ ਦੇਣੀ ਕਰੋ ਮੈਨੂੰ, ਜਿਹੜਾ ਮੇਰਾ ਕੁਝ ਨਾ ਕੁਝ ਕੰਮ ਸਰ ਜਾਵੇ। ਮਹਾਂਪੁਰਖ ਕਹਿੰਦੇ ਨਹੀਂ, ਤੈਨੂੰ ਰੱਬ ਨੇ ਦਿੱਤਾ ਹੀ ਨਹੀਂ ਕੁਛ ਭਲਿਆ। ਕਹਿੰਦੇ ਤੂੰ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ ਵੀ ਤੈਨੂੰ ਤਾਂ ਰੱਬ ਨੇ ਦਿੱਤਾ ਕੁਛ ਨਹੀਂ, ਦੋ ਗੁਰਦੇ ਤੇਰੇ ਅੰਦਰ ਨੇ ਭਲਿਆ, ਇੱਕ ਦੀ 4 ਲੱਖ ਕੀਮਤ ਮਿਲਦੀ ਹੈ, ਜੇ ਦੋਨੋਂ ਦੇਣੇ ਨੇ ਦੋ ਦੇ ਦੇ, ਜੇ ਤਾਂ ਮਰਨਾ ਦੋ ਦੀ 8 ਲੱਖ ਕੀਮਤ ਮਿਲ ਜੂਗੀ ਤੈਨੂੰ। ਕਹਿੰਦਾ ਜੀ ਮੈਨੂੰ ਕਿਹਾ ਫਾਇਦਾ ਹੋਇਆ 8 ਲੱਖ ਦਾ? ਕਹਿੰਦੇ ਉਹ ਇੱਕ ਗੁਰਦਾ ਤਾਂ ਤੇਰਾ ਚੱਲਦਾ ਰਹੂਗਾ, ਇੱਕ ਦੇ 4 ਲੱਖ ਨਾਲ ਦੀ ਨਾਲ ਮਿਲੂਗਾ। ਡਾਕਟਰ ਸਾਹਿਬ ਅੱਖ ਦੀ ਕੀਮਤ? ਕਹਿੰਦੇ ਜੀ 4 ਲੱਖ। ਡਾਕਟਰ ਸਾਹਿਬ ਕੰਨਾਂ ਦੀ ਮਸ਼ੀਨ ਦੀ ਕੀਮਤ? ਜਦੋਂ ਦੱਸਦੇ ਗਏ ਸਾਧ ਸੰਗਤ ਮਹਾਂਪੁਰ, ਕਹਿੰਦੇ ਤੈਨੂੰ ਤਾਂ ਰੱਬ ਨੇ ਕੁਛ ਦਿੱਤਾ ਨਹੀਂ ਭਲਿਆ। ਤੇ ਆਹ ਕਰ ਸੌਦਾ ਡਾਕਟਰ ਦੇ ਨਾਲ, ਕੰਨਾਂ ਨੂੰ ਹੱਥ ਲਾ ਲੈ। ਕਹਿੰਦਾ ਬਾਬਾ ਜੀ ਭੁੱਲ ਗਿਆ, ਬਹੁਤ ਕੁਛ ਦਿੱਤਾ ਰੱਬ ਨੇ ਮੈਨੂੰ, ਬੜਾ ਕੁਝ ਦਿੱਤਾ। ਕੋਲੇ ਹੁੰਦੀ ਵਸਤੂ ਫੇਰ ਸਾਧ ਸੰਗਤ ਦੀ ਕੀਮਤ ਨਹੀਂ ਪੈਂਦੀ। ਐਵੇਂ ਜਿਵੇਂ ਹੀ ਮਹਾਂਪੁਰਖ ਸੁਣਾਇਆ ਕਰਦੇ, ਕਹਿੰਦੇ ਮਹਾਂਪੁਰਖਾਂ ਨੂੰ ਕਹਿੰਦੇ ਬਾਬਾ ਜੀ ਘਰ 'ਚ ਬਹੁਤ ਗਰੀਬੀ ਆ, ਪਰਿਵਾਰ ਹੈ, ਦੋਨੋਂ ਅਸੀਂ ਜੀ ਹਾਂ, ਦੋ ਬੱਚੇ ਨੇ, ਇੱਕ ਮੇਰੀ ਬੇਬੇ ਹੈ, ਇੱਕ ਮੇਰਾ ਬਾਪੂ ਹੈ, ਦੋ ਕਮਰੇ ਨੇ ਮਹਾਰਾਜ ਸਾਡੇ ਕੋਲ, ਅਤੇ ਕੁਝ ਬੱਕਰੀਆਂ ਰੱਖੀਆਂ ਨੇ, ਉਹਨਾਂ ਨਾਲ ਦੁੱਧ ਵੇਚ ਕਰਕੇ ਗੁਜ਼ਾਰਾ ਕਰਦੇ ਹਾਂ, ਬਹੁਤ ਗਰੀਬੀ ਹੈ, ਕੱਪੜਾ ਵੀ ਨਹੀਂ ਚੰਗਾ ਲੈਣ ਨੂੰ ਉੱਪਰ ਸਿਆਲਾਂ ਦੇ ਦਿਨ ਆ ਕੇ। ਮਹਾਂਪੁਰਖ ਕਹਿੰਦੇ ਐਂ ਕਰ ਵੀ ਜਿਹੜੇ ਕੱਪੜੇ ਤੁਹਾਡੇ ਕੋਲ ਹੈਗੇ, ਕਹਿੰਦੇ ਬਾਬਾ ਜੀ ਦੋੜੇ ਹੈਗੇ ਨੇ, 2-3 ਕਰਜਾਈਆਂ ਨੇ ਸਾਡੇ ਕੋਲ, ਕਹਿੰਦੇ ਉਹ ਲਿਆ ਕੇ ਦੇ ਦੇ। ਕਹਿੰਦੇ ਬਾਬਾ ਜੀ ਮੈਂ ਕੀ ਕਰੂੰ? ਕਹਿੰਦੇ ਜਾਂ ਤਾਂ ਬਚਨ ਮੰਨ, ਤੈਨੂੰ ਅਮੀਰ ਬਣਾਉਂਦੇ ਹਾਂ ਅਸੀਂ। ਕਹਿੰਦੇ ਜੀ ਠੀਕ ਆ ਚਲੋ। ਜਿਹੜੇ ਉਹ ਰਜਾਈਆਂ ਸੀ ਔਰ ਦੌੜੇ ਸੀ ਉੱਪਰ ਲੈਣ ਵਾਲੇ, ਉਹ ਲਿਆ ਕੇ ਮਹਾਂਪੁਰਖਾਂ ਨੇ ਕੋਲੇ ਮੰਗਾ ਲਏ। ਕੀ ਕਰਾਂ ਜੀ? ਕਹਿੰਦੇ ਜਾ ਘਰ ਨੂੰ। ਚਲਿਆ ਗਿਆ, ਬੁਝਿਆ ਜਿਹਾ ਮਨ ਚਲਿਆ ਗਿਆ। ਰਾਤ ਨੂੰ ਇੰਨੀ ਠੰਡ, ਨਾ ਕੋਈ ਰਜਾਈ ਹੈ, ਨਾ ਕੋਈ ਦੌੜ ਹੈ, ਪਾਲੇ ਮਰ ਰਿਹਾ। ਦੂਜੇ ਦਿਨ ਸਵੇਰੇ ਸਾਧ ਵੀ ਫੇਰ ਚਲਿਆ, ਕਹਿੰਦਾ ਬਾਬਾ ਜੀ ਬਚ ਗਿਆ, ਨਹੀਂ ਤਾਂ ਰਾਤ ਵਾਲੇ ਕੋਹਰੇ ਨੇ ਤਾਂ ਮਾਰ ਹੀ ਦੇਣਾ ਸੀ। ਮਹਾਂਪੁਰਖ ਕਹਿੰਦੇ ਕਿੰਨੇ ਕਮਰੇ ਨੇ? ਕਹਿੰਦੇ ਜੀ 2। ਕਹਿੰਦੇ ਐਂ ਕਰ ਇੱਕ ਵਿਹਲੀ ਕਰ ਦੇ, ਇੱਕ ਵਿੱਚ ਰਹੋ, ਉਹਨੂੰ ਜਿੰਦਾ ਲਾ ਕੇ ਚਾਬੀ ਮੈਨੂੰ ਲਿਆ ਕੇ ਦੇ ਦੇ। ਕਹਿੰਦਾ ਮਹਾਰਾਜ ਮੈਂ ਕਿਆ ਕਰੂੰ? ਕਹਿੰਦੇ ਉਹ ਬਚਨ ਦੇਖ, ਤੈਨੂੰ ਅਸੀਂ ਅਮੀਰ ਬਣਾਉਣਾ, ਬਚਨ ਮੰਨ ਸਾਡਾ। ਚਲੋ ਜੀ ਜਿਵੇਂ ਕਿਵੇਂ ਬਚਨ ਮੰਨਿਆ, ਉਹਨੂੰ ਜਿੰਦਾ ਲਾ ਦਿੱਤਾ। ਇੱਕ ਕਮਰੇ 'ਚ ਹੀ ਰਾਤ ਨੂੰ ਰਹੇ, ਨਾ ਕੋਈ ਕੱਪੜਾ ਉੱਪਰ ਲੈਣ ਨੂੰ ਹੈ, ਅਤੇ ਨਾ ਉਹਦੇ ਵਿੱਚ ਸਾਧ ਸਿੰਘ, ਵਿੱਚੀ ਬੱਕਰੀਆਂ ਬੰਨੀਆਂ ਨੇ, ਵਿੱਚੀ ਉਹਦੇ ਬਾਪੂ ਪਿਆ, ਵਿੱਚੀ ਬੇਬੇ, ਵਿੱਚੀ ਘਰ ਵਾਲੀ, ਵਿੱਚੀ ਪੁੱਤ ਪਏ ਨੇ, ਵਿੱਚੀ ਆਪ ਪਿਆ। ਪੈਣਾ ਹੁਣ ਕਿੱਥੇ ਆ? ਉੱਥੇ ਰਾਤ ਬੈਠ ਕਰਕੇ ਹੀ ਕੱਟੀ ਵੀ ਮਹਾਂਪੁਰਖ ਚੰਗਾ ਇਹਨਾਂ ਕੋਲੇ ਗਏ ਹਾਂ, ਇਹਨਾਂ ਨੇ ਤਾਂ ਹੋਰ ਹੀ ਨਵਾਂ ਹੀ ਕੰਮ ਕੜਾ ਕਰ ਦਿੱਤਾ। ਦੂਜੇ ਦਿਨ ਆਇਆ, ਕਹਿੰਦਾ ਬਾਬਾ ਜੀ ਉਈ ਕੋਈ ਜ਼ਹਿਰ ਦੇ ਕੇ ਮਾਰ ਦਿਓ ਜੇ ਮਾਰਨਾ, ਐਂ ਕਾਹਨੂੰ ਪਾਲੇ ਨਾਲ ਠਾਰ ਠਾਰ ਕੇ ਮਾਰਦੇ ਹੋ, ਕਿਆ ਦੁਸ਼ਮਣੀ ਹੈ? ਮਹਾਂਪੁਰਖ ਕਹਿੰਦੇ ਕਿਆ ਹੋ ਗਿਆ? ਕਹਿੰਦਾ ਮਹਾਰਾਜ ਸਾਨੂੰ ਪਤਾ ਜਿਵੇਂ ਰਾਤ ਕੱਟੀ ਹੈ। ਮਹਾਂਪੁਰਖ ਸੇਵਾਦਾਰਾਂ ਨੂੰ ਕਹਿੰਦੇ ਆ ਲਿਆਓ ਕਮਰੇ ਦੀ ਚਾਬੀ ਲਿਆ ਕੇ ਦਿਓ ਇਹਦੇ ਵਾਲੇ ਦੀ। ਉਹ ਜਦੋਂ ਕਮਰੇ ਦੀ ਚਾਬੀ ਲਿਆ ਕੇ ਦਿੱਤੀ, ਅਤੇ ਆਹ ਕੱਪੜੇ ਵੀ ਲਿਆ ਦਿਓ ਭਾਈ, ਇਹਨਾਂ ਵਾਲੇ ਜਿਹੜੀਆਂ ਰਜਾਈਆਂ ਨੇ ਨਾ ਇਹਨਾਂ ਵਾਲੀਆਂ ਉਹ ਲਿਆ ਦਿਓ। ਜਦੋਂ ਰਜਾਈਆਂ ਦੇ ਦਿੱਤੀਆਂ ਲਿਆ ਕੇ, ਉਹ ਤਾਂ ਨੱਚਣ ਲੱਗ ਗਿਆ, ਕਹਿੰਦਾ ਬਾਬਾ ਜੀ ਆਹ ਤਾਂ ਬੜੀ ਕਿਰਪਾ ਕਰ ਦਿੱਤੀ ਆਨੰਦ, ਉਹ ਭਲਿਆ ਦਿੱਤਾ ਤਾਂ ਤੇਰਾ ਹੀ ਕਮਰਾ ਤੈਨੂੰ,
ਦਿੱਤੀਆਂ ਤਾਂ ਤੇਰੀਆਂ ਰਜਾਈਆਂ ਤੈਨੂੰ ਮੋੜ ਕੇ, ਪਰ ਉਹਨਾਂ ਦੀ ਕੀਮਤ ਦਾ ਨਹੀਂ ਸੀ ਪਤਾ ਤੈਨੂੰ, ਹੁਣ ਤੈਨੂੰ ਪਤਾ ਲੱਗ ਗਿਆ ਵੀ ਕਿਆ ਕੀਮਤ ਹੈ। ਉਹ ਵਾਹਿਗੁਰੂ ਤੋਂ ਬਲਿਹਾਰੇ ਜਾਈਏ ਜਿਹਨੇ ਇੰਨਾ ਸੋਹਣਾ ਸਰੀਰ ਦੇਣਾ ਕੀਤਾ, ਬਾਰੀ ਤੇ ਬਲਿਹਾਰੀ ਜਾਈਏ ਨਿੱਤ ਉਹਦੀ ਸ਼ਾਨ ਉੱਤੋਂ, ਜਿਸ ਦੀਆਂ ਕੁਦਰਤਾਂ ਬਣਾਇਆ ਸੋਹਣਾ ਬੰਦਾ ਏ, ਨਹੀਂ ਧਿਆਨ ਰਹਿੰਦਾ ਅੱਡੋ ਅੱਡੀ ਹੱਡੀਆਂ ਦੀ ਜੁਗਤੀ ਨਾਲ ਜੋੜ ਜੋੜੇ। ਆਹ ਜਿਹੜੀ ਸਟੈਂਡਰਡ ਕੰਬਾਈਨ ਵਾਲਿਆਂ ਦੀ ਫੈਕਟਰੀ ਆ, ਉਹ ਮੈਨੂੰ ਫੈਕਟਰੀ 'ਚ ਲੈ ਕੇ ਦਿਖਾਉਂਦੇ ਫਿਰਦੇ ਸੀ, ਇੱਕ ਮਸ਼ੀਨ ਦਿਖਾਈ ਉਹਨਾਂ ਨੇ ਜਿੱਥੇ ਉਹ ਟਰੈਕਟਰ ਦਾ ਬਲੌਕ ਜਾਂ ਹੈੱਡ ਹੋਰ ਸਾਰਾ ਸਮਾਨ ਲਿਆ ਕੇ ਉਹਨਾਂ ਨੇ ਐਂ ਰੱਖ ਦੇਣਾ, ਉਹ ਮਸ਼ੀਨ ਨੇ ਸਾਰਾ ਆਪਣੇ ਆਪ ਹੀ ਕੰਮ ਕਰਨਾ, ਉਹਦਾ ਗਲੀ ਕੱਢਣੀ ਤਾਂ ਆਪਣੇ ਆਪ, ਗ੍ਰੈਂਡ ਕਰਨਾ ਤਾਂ ਆਪਣੇ ਆਪ, ਚੂੜੀ ਪਾਉਣੀ ਵਿੱਚ ਤਾਂ ਆਪਣੇ ਆਪ। ਉਹ ਇੱਕ ਉਹਦਾ ਲੀਵਰ ਬਣਿਆ ਹੋਇਆ ਸੀ, ਉਹ ਉਹਨੇ ਘੁੰਮ ਕੇ ਆਪਣੇ ਆਪ ਜਾ ਕੇ ਦੂਜੇ ਪਾਸੇ ਜਾ ਕੇ ਉਹ ਜੇ ਗਲੀ ਕੱਢਣ ਵਾਲੇ ਬਰਮੇ ਦੀ ਲੋੜ ਹੈ ਉਹ ਚੱਕ ਲਿਆਉਣਾ, ਜੇ ਗ੍ਰੈਂਡ ਕਰਨ ਵਾਲੇ ਦੀ ਲੋੜ ਹੈ ਉਹ ਚੱਕ ਲਿਆਉਣਾ। ਕਹਿੰਦੇ ਬਾਬਾ ਜੀ ਦੇਖੋ ਕਿੰਨਾ ਸੋਹਣਾ ਆਪਣੇ ਆਪ ਹੀ, ਕਹਿੰਦੇ ਚੱਕ ਲਿਆਉਂਦਾ। ਮੈਂ ਕਿਹਾ ਭਲਿਆ ਵਾ ਵਾ ਕਮਾਲ ਕਰਤੇ ਵੀ ਬਣਾਉਣ ਵਾਲੇ ਨੇ, ਪਰ ਭਲਿਆ ਤੂੰ ਵੀ ਤਾਂ ਦੇਖ ਇੱਥੋਂ ਹੁਕਮ ਹੋ ਜਾਂਦਾ ਵੀ ਤੁਰਨਾ ਉੱਠ ਕੇ ਨਾਲ ਦੀ ਨਾਲ ਤੇਰੇ ਪੈਰ ਕੰਮ ਕਰਨ ਲੱਗ ਜਾਂਦੇ ਨੇ, ਇੱਥੋਂ ਹੀ ਹੁਕਮ ਹੁੰਦਾ, ਇੱਥੋਂ ਹੁਕਮ ਹੁੰਦਾ ਬੈਠਣਾ ਬੈਠ ਜਾ, ਇੱਥੋਂ ਹੁਕਮ ਹੁੰਦਾ ਬੋਲਣਾ ਨਾਲ ਦੀ ਨਾਲ ਬੋਲਣ ਲੱਗ ਜਾਂਦਾ। ਭਲਿਆ ਉਹ ਵਾਹਿਗੁਰੂ ਨੇ ਆਹ ਕਿਤਨੇ ਸੋਹਣੇ ਜੋੜ ਬਣਾ ਦਿੱਤੇ, ਆਹ ਜਿਹੜੀਆਂ ਉਂਗਲੀਆਂ ਅੰਦਰ ਨੂੰ ਮੁੜਦੀਆਂ ਨੇ ਮਗਰ ਨੂੰ ਵੀ ਮੁੜ ਸਕਦੀਆਂ ਸੀ, ਪਰ ਲੋੜ ਹੈ ਜੇ ਚੀਜ਼ ਨੂੰ ਫੜਨਾ ਤਾਂ ਅੱਗੇ ਨੂੰ ਕਰਕੇ ਫੜੀ ਜਾਣੀ ਹੈ, ਮਗਰ ਨੂੰ ਨਹੀਂ ਫੜੀ ਜਾਣੀ। ਇੱਧਰ ਸਾਡਾ ਧਿਆਨ ਨਹੀਂ ਜਾਂਦਾ ਇਹਨਾਂ ਗੱਲਾਂ ਵੱਲ, ਅੱਡੋ ਅੱਡੀ ਹੱਡੀਆਂ ਦੀ ਜੁਗਤੀ ਨਾਲ ਜੋੜ ਜੋੜੇ, ਕੀਤੀ ਸੋ ਸਫਾਈ ਸੋਹਣੀ ਫੇਰ ਫੇਰ ਰੰਦਾ ਏ, ਉੱਤੋਂ ਚਿੱਟੇ ਪੋਚੇ ਨਾਲ ਪੋਚਿਆ ਮਨਾਰਾ ਸੋਹਣਾ, ਮੈਂ ਤੇ ਜੀ ਬੜਾ ਸੋਹਣਾ, ਮੈਂ ਤੇ ਬੜਾ ਸੋਹਣਾ। ਭਲਿਆ ਤੇਰੇ ਸੋਹਣੇ ਨੂੰ ਕਿਆ ਕਰਨਾ ਹੋਏ, ਤੂੰ ਆਪ ਨੂੰ ਸੋਹਣਾ ਲੱਗੀ ਗਿਆ ਹੋਏ, ਦੁਨੀਆਂ ਨੂੰ ਸੋਹਣਾ ਲੱਗ ਗਿਆ, ਉਹ ਸੋਹਣੇ ਤੋਂ ਕਿਆ ਕਰਾਉਣਾ। ਜੇ ਇਹ ਗੁਰੂ ਨੂੰ ਸੋਹਣਾ ਨਾ ਲੱਗਿਆ, ਤੇਰੇ ਸੋਹਣੇ ਨੂੰ ਚਿੱਟੇ ਮੂੰਹ ਹੈ ਜੀ, ਤੇਰੇ ਸੋਹਣੇ ਬਣਨ ਦੇ। ਸੋਹਣਾ ਲੱਗ ਗੁਰੂ ਨੂੰ, ਐਂ ਆਪਣੇ ਮਨ ਨੂੰ ਐਂ ਸਫਾਈ ਕਰ ਲੈ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾ, ਸਾਫ਼ ਕਰ ਲੈ। ਜ਼ਿਮੀਂਦਾਰ ਭਰਾ ਬੈਠੇ ਹੋ, ਉਦੋਂ ਜੀਰੀ ਬੀਜਦੇ ਹੋ ਜਦੋਂ ਐਨ ਕੱਧਰ ਪੱਧਰ ਕਰ ਦਿੱਤੀ, ਕੰਪਿਊਟਰ ਵਾਲਾ ਉਹ ਕਰਾਹ ਲਾ ਕਰਕੇ ਪੱਧਰ ਕਰ ਦਿੰਦੇ ਨੇ ਵੀ ਛੱਡਤਾ ਪਾਣੀ, ਇੱਕ ਵਾਰੀ ਐਨ ਸਾਫ਼ ਇੱਕ ਜਗ੍ਹਾ ਫਿਰੂਗਾ। ਐਵੇਂ ਜਿਵੇਂ ਕਹਿੰਦੇ ਆਪਣੇ ਮਨ ਨੂੰ ਬਿਲਕੁਲ ਸਾਫ਼ ਕਰ ਲੈ, ਜਬ ਤੇਰੇ ਮਨ ਮੰਦਰ ਕੀ ਸਫਾਈ ਹੋ ਜਾਏਗੀ, ਬਾਦਸ਼ਾਹੀ ਤੋਂ ਕਿਹਾ ਖੁਦ ਖੁਦਾਈ ਹੋ ਜਾਏਗੀ। ਉਹ ਪਿਆਰੇ ਕੁਝ ਚਿਰ ਬੇਪਰਵਾਹ ਬਣ ਕੇ ਵੇਖ, ਉਹ ਪਿਆਰੇ ਕੁਝ ਚਿਰ ਅਚਾਹ ਬਣ ਕੇ ਵੇਖ। ਅਚਾਹ ਹੁੰਦੇ ਨੇ, ਚਾਹ ਹੁੰਦੀ ਹੈ ਇੱਛਾ, ਆੜਾ ਲੱਗ ਗਿਆ, ਇੱਛਾ ਤੋਂ ਰਹਿਤ ਜਿਹਦੀ ਕੋਈ ਇੱਛਾ ਨਾ ਹੋਵੇ। ਉਹ ਪਿਆਰੇ ਕੁਝ ਚਿਰ ਅਚਾਹ ਬਣ ਕੇ ਵੇਖ, ਸ਼ਹਿਨ ਸ਼ਾਹ ਬਣ ਕੇ ਵੇਖ, ਬੇਪਰਵਾਹ ਬਣ ਕੇ ਵੇਖ, ਅਰੂੜ ਹੋ ਨਿਜ ਰੂਪ ਮੈਂ ਅੱਲਾਹ ਬਣ ਕੇ ਵੇਖ। ਰੱਬ ਤੇ ਬਣ ਕੇ ਦੇਖ ਤੂੰ। ਬਲੀ ਰਾਮ ਵਜ਼ੀਰ ਅਕਬਰ ਬਾਦਸ਼ਾਹ ਦਾ ਹੁਕਮ ਸੀ ਵੀ ਜਿੰਨਾ ਚਿਰ ਮੈਂ ਕਹਿ ਨਾ ਦਿਆਂ ਵੀ ਬੈਠ ਜਾ, ਉਹਨਾਂ ਚਿਰ ਬੈਠਦਾ ਨਹੀਂ ਸੀ। ਇਹ ਤਾਂ ਆਮ ਹੀ ਕਹਿੰਦਾ, ਜਦੋਂ ਵੱਡੇ ਕੋਲੇ ਜਾਈਏ ਫਿਰ ਉਹ ਵੱਡੇ ਨੂੰ ਇਹ ਸਲਾਮ ਕਰਨੀ ਪੈਂਦੀ ਹੈ, ਉਹ ਕਹਿੰਦੇ ਬੈਠ ਜਾਓ ਜੀ, ਫਿਰ ਤਾਂ ਬੈਠਦੇ ਨੇ, ਖੜ੍ਹੇ ਰਹਿੰਦੇ ਉਨੀ ਦੇਰ ਤੱਕ। ਇਹ ਬਲੀ ਰਾਮ ਬੜਾ ਸਿਆਣਾ ਵਜ਼ੀਰ ਸੀ, ਬਾਦਸ਼ਾਹ ਕੋਲੇ ਗਿਆ, ਜਾ ਕੇ ਇਹਨੇ ਸਲਾਮ ਬੁਲਾਈ। ਬਾਦਸ਼ਾਹ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਸੀ, ਪੜ੍ਹਨ ਵਿੱਚ ਖਿਆਲ ਹੀ ਨਹੀਂ ਕੀਤਾ, ਇਹ ਖੜ੍ਹਾ ਰਿਹਾ ਉਨੀ ਦੇਰ ਤੱਕ। ਪੈਰ 'ਤੇ ਦੰਦਈਏ ਨੇ ਆ ਕੇ ਐਸਾ ਚਹਿਰੀਲਾ ਦੰਦਈਆ, ਦੰਦੀ ਵੱਢੀ, ਤੜਫ ਰਿਹਾ, ਬੜਾ ਦੁਖੀ ਹੋ ਰਿਹਾ, ਪਰ ਐਂ ਜੇ ਝੁੱਕ ਕੇ ਤੋੜਦਾ ਤਾਂ ਬਾਦਸ਼ਾਹ ਕੋਈ ਵੀ ਸਜ਼ਾ ਦੇ ਸਕਦਾ। ਪੈਰ ਦੇ ਨਾਲ ਦੰਦਈਆ ਤੋੜਿਆ, ਤਕਲੀਫ ਬੜੀ ਹੋ ਰਹੀ ਹੈ, ਪਰ ਬਾਦਸ਼ਾਹ ਨੇ ਨਿਗਾਹ ਹੀ ਨਹੀਂ ਕੀਤੀ। ਅਖੀਰ ਮਨ 'ਚ ਉਹ ਮਨਾ, ਕਾਹਦੇ ਵਾਸਤੇ ਆ ਰੋਟੀ ਟੁੱਕੜ ਵਾਸਤੇ ਬਾਦਸ਼ਾਹ ਦੇ ਅੱਗੇ ਤੈਨੂੰ ਇੰਨਾ ਵੀ ਹੁਕਮ ਨਹੀਂ ਦੰਦਈਆ ਤੋੜ ਸਕੇ ਬੈਠ ਸਕੇ। ਬਸ ਘਿਰਣਾ ਪੈਦਾ ਹੋ ਗਈ, ਪਿਛਲੇ ਪੈਰ ਵਾਪਸ ਮੁੜਿਆ ਆ, ਰਾਜੇ ਦਾ ਕੋਈ ਖਿਆਲ ਨਹੀਂ ਰਿਹਾ।
ਘਰੇ ਆਇਆ, ਆ ਕੇ ਦਰਵਾਜ਼ੇ ਖੋਲ ਦਿੱਤੇ, ਜਿਹਨੂੰ ਚੀਜ਼ ਦੀ ਲੋੜ ਹੈ ਲੈ, ਘਰ ਸਾਰਾ ਲਟਾ ਦਿੱਤਾ। ਬਾਹਰ ਜਾ ਕੇ ਜੰਗਲ ਬਰੇਤੀ ਦੇ ਉੱਪਰ ਬੈਠ ਗਿਆ, ਐ ਚੌਂਕੜਾ ਲਾ ਕਰਕੇ ਬਸ ਉਹ ਸਮੇਂ ਸਿਮਰਨ ਚੱਲ ਪਿਆ। ਵਾਹਿਗੁਰੂ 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 ਸਿਮਰਨ ਕਰਦਿਆਂ ਕਰਦਿਆਂ ਉਹਦੇ ਨਾਲ ਹੀ ਇੱਕ ਜੋਤ ਹੀ ਹੋ ਗਈ। ਹੌਲੀ ਹੌਲੀ ਜਦੋਂ ਮਨ ਨੂੰ ਕੋਈ ਚੋਟ ਲੱਗਦੀ ਹੈ ਫਿਰ ਮਨ ਛੇਤੀ ਜੁੜਦਾ ਹੈ। ਉਹ ਅੱਜ ਅਕਬਰ ਬਾਦਸ਼ਾਹ ਪੁੱਛਦਾ, ਕਹਿੰਦਾ ਬਲੀ ਰਾਮ ਆਇਆ ਨਹੀਂ ਵੀ ਦੋ ਦਿਨ ਹੋ ਗਏ? ਕਹਿੰਦੇ ਜੀ ਆਇਆ ਸੀ, ਸਾਰੀ ਗੱਲ ਦੱਸੀ। ਕਹਿੰਦਾ ਵੀ ਇਹੋ ਜਿਹਾ ਸਿਆਣਾ ਬਲੀ ਰਾਮ ਵਜ਼ੀਰ ਨਹੀਂ ਮਿਲਣਾ, ਉਹਨੂੰ ਲੈ ਕੇ ਆਓ ਬੁਲਾ ਕੇ। ਬੁਲਾਉਣ ਵਾਸਤੇ ਗਿਆ, ਕਹਿੰਦੇ ਮੈਨੂੰ ਨਹੀਂ ਲੋੜ ਇਹੋ ਜਿਹੇ ਬਾਦਸ਼ਾਹ ਦੀ। ਬਾਦਸ਼ਾਹ ਕਹਿੰਦਾ ਚਲੋ ਮੈਂ ਮਨਾ ਲੈਂਦਾ। ਜਦੋਂ ਗਿਆ ਬਾਦਸ਼ਾਹ ਕਿਆ ਦੇਖਿਆ, ਬਲੀ ਰਾਮ ਬੈਠਾ ਹੋਇਆ ਸੀ। ਜਦੋਂ ਦੇਖਿਆ ਸਾਹਮਣੇ ਆ ਅਕਬਰ ਬਾਦਸ਼ਾਹ ਆ ਰਿਹਾ, ਉਸੇ ਸਮੇਂ ਸਾਧ ਸੰਗਤ ਹੱਥ ਐਂ ਪਿੱਛੇ ਕਰ ਲਏ ਤੇ ਲੱਤਾਂ ਮੂਹਰੇ ਨੂੰ ਕਰ ਲਈਆਂ, ਪੈਰ ਮੂਹਰੇ ਨੂੰ ਨਸਾੜ ਲਏ, ਹੱਥ ਪਿੱਛੇ ਨੂੰ ਕਰ ਲਏ। ਅਕਬਰ ਬਾਦਸ਼ਾਹ ਨੇੜੇ ਆ ਕੇ ਪਹਿਲਾਂ ਤਾਂ ਗੁੱਸਾ ਆਇਆ ਵੀ ਇਹਨੂੰ ਇੰਨੀ ਵੀ ਤਮੀਜ਼ ਨਹੀਂ ਵੀ ਬਾਦਸ਼ਾਹ ਆਇਆ, ਉੱਠ ਕੇ ਸਲਾਮ ਤਾਂ ਕਿਆ ਕਰਨੀਆਂ ਨੇ, ਪੈਰ ਮੂਹਰੇ ਨੂੰ ਕਰ ਲਏ, ਹੱਥ ਤਾਂ ਕੀ ਜੋੜਨੇ ਨੇ। ਪਰ ਫਿਰ ਵੀ ਕਹਿੰਦਾ ਨਹੀਂ ਲੈਣ ਆਇਆ। ਕਹਿੰਦਾ ਬਲੀ ਰਾਮ ਪਾਓ ਪਸਾਰੇ ਕਬ ਕੇ, ਆ ਪੈਰ ਕਦੋਂ ਦੇ ਪਸਾਰੇ ਨੇ? ਬਲੀ ਰਾਮ ਪਾਓ ਪਸਾਰੇ ਕਬ ਕੇ, ਉਵੇਂ ਜਿਵੇਂ ਬੈਠੇ ਬੈਠੇ ਨੇ। ਕਹਿਣ ਲੱਗੇ ਬਾਦਸ਼ਾਹ ਹੱਥ ਸੰਕੋਚੇ ਜਬ ਕੇ, ਜਦੋਂ ਦੇ ਹੱਥ ਇਕੱਠੇ ਕਰ ਲਏ ਨੇ, ਪਹਿਲਾਂ ਤੇਰੇ ਵੱਲੋਂ ਮੰਗਦੇ ਸੀ ਉਦੋਂ ਐਂ ਖੜਦੇ ਸੀ ਤੇਰੇ ਦਰਵਾਜ਼ੇ 'ਤੇ ਆ ਕੇ, ਜਦੋਂ ਦੇ ਹੱਥ ਸੰਕੋਚ ਲਏ ਨੇ ਤੇਰੇ ਵਰਗੇ ਮੰਗਤੇ ਤੋਂ ਮੰਗਣਾ ਬੰਦ ਕਰ ਦਿੱਤਾ, ਉਦੋਂ ਦੇ ਪੈਰ ਪਸਾਰ ਲਏ ਨੇ, ਬੇਪਰਵਾਹ ਹੋ ਗਏ ਦੁਨੀਆ ਵੱਲੋਂ। ਭਾਈ ਵੀਰ ਸਿੰਘ ਜੀ ਕਹਿੰਦੇ ਨੇ ਭਲਿਆ ਐਂ ਥੋੜ੍ਹਾ ਜਿਹਾ ਚਿਰ ਬੇਪਰਵਾਹ ਹੋ ਕੇ ਤਾਂ ਦੇਖ, ਤੂੰ ਤਾਂ ਆਪ ਹੀ ਰੱਬ ਹੈ, ਉਹ ਦੁਨੀਆ ਦੇ ਰਾਜੇ ਮਹਾਰਾਜੇ ਤਾਂ ਆ ਕੇ ਤੇਰੇ ਦਰ 'ਤੇ ਐਂ ਝੁੱਕ ਝੁੱਕ ਕੇ ਸਲਾਮਾਂ ਕਰਨਗੇ ਕਦੋਂ? ਜਦੋਂ ਉਹ ਬੇਪਰਵਾਹ ਦੇ ਨਾਲ ਨਿਰਭਉ ਜਪੈ, ਹੈਂਦੀ ਨਿਰਭਉ ਜਪੈ ਸਗਲ ਭਉ ਮਿਟੈ, ਸਗਲ ਭਉ ਮਿਟੈ, ਉਹ ਨਿਰਭਉ ਦੇ ਨਾਲ ਜਦੋਂ ਜਾਰੀ ਹੋ ਗਈ। ਬਾਕੀ ਦੇ ਤਾਂ ਐਵੇਂ ਮਗਰ ਮਗਰ ਤੁਰੇ ਫਿਰਦੇ ਨੇ ਸਾਧ ਸੰਗਤ, ਪਰ ਉਹ ਕਿੰਨਾ ਦਾ ਉਹਨਾਂ ਦੇ ਨਾਲ ਜਾਰੀ ਹੁੰਦੀ ਹੈ ਜਿਹੜੇ ਥੋੜ੍ਹਾ ਜਿਹਾ ਉਹਦੇ ਗੁਣਾਂ ਨੂੰ ਜਾਣਦੇ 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 ਉਹਦੇ ਵੱਲ ਨੂੰ ਚੱਲ ਪੈਂਦੇ ਨੇ ਸਾਧ ਸੰਗਤ, ਕਿਤੇ ਨਾ ਕਿਤੇ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਹੈ।